जस पंजाबी देख रहे सारे दर्शकों का जी आया नू मैं हाँ तुहाडे नाल हरकीरत सिंह आलूवालिया नॉर्थ अमेरिका दे विच वसदे सारे व्यूअर्स नू मेरी तरफ प्यार भरी सत श्री अकाल लैके हाजिर हाँ दोस्तों तुहाडा हरमन प्यारा प्रोग्राम अज दा मुद्दा। इस मंच दे उत्ते कोशिश हुंदी कि असीं वख वख मसलियां दे उत्ते गल कर सकीए जो कि इंटरनेशनल पद्धर ते पब्लिक डोमेन दे उत्ते उन्हां दे उत्ते गल हो रही है उन्हां दे उत्ते विचार हो रहे हैं और कोशिश हुंदी है कि अजिहे मुद्दियां नू तुहाडे सामने लैके आया जा सके। गौरतलब है कि कई मुद्दे इस मंच के उत्ते विचारे गए जिस उत्ते तुसी भी अपने प्रतिक्रम साढ़े नाल सांझे किते अपने वक वक जिहड़े विचार सीगे तुसी फोन करके सानू दसे ते अज भी इस मंच के उत्ते असी उन्हां बारे विचार करांगे जो मुद्दे भारत की धरती के उत्ते पंजाब की धरती के उत्ते विचारे जा रहे हैं। असी हमेशा कहने हैं कि सानू अज ही गल करनी चाहिए है जिस गल दे विच दम होवे और दम दे नाल नाल बैटरमेंट हो सके। वधिया लीडरशिप सानू चाहिए है, वधिया लोग सानू चाहिए हैं जो पंजाब दी आप दी मुख्तियारी खुद कर सके और पंजाब दे मुद्दियां नू पंजाब दे मसलियां नू इंटरनेशनल पद्धर ते चुक सके जिस करके पंजाब दा भविख जिहड़ा वह वधिया होवे। तुसी साढ़े नाल विचार करदे हो इह गल तुसी कई बार साढ़े नाल कीती फोन करके तुसी अपना दुख दा प्रगटावा भी साढ़े नाल सांझा कीता लेकिन असी कदी कभार टीवी डिबेट्स नू देख के इलैक्ट्रॉनिक मीडिया नू वेख के सोशल मीडिया नू वेख के असी कह दिंदे आ साडे मूंह तों निकल जांदा कि पंजाब दा कुछ नहीं हो सकता बेड़ा गर्क हो गया पंजाब दा इहना सारे सियासतदारां ने एवें ही लुट के खा लेना। लेकिन उस दे नाल नाल सानू होप भी हुंदी है कि की पता कोई चंगे लोग सामने आउणगे ईमानदार जिहड़े सियासतदान है वह सामने आएगा। लेकिन इहना ईमानदार सियासतदानां दे नाल नाल एक दायरा होर भी हुंदा है जो बैटरमेंट लई और स्टेट नू मजबूत करन दे लई वचनबद्धता हुंदा ही हुंदा और बहुत जरूरी भी हुंदा। कहने का भाव है कि जिथे एक पासे सियासतदान किसी स्टेट नू चलाउंदे हन जेकर असी सूबे की गल कर लीए तो ठीक है कैप्टन अमरिंदर सिंह बतौर मुख्यमंत्री स्टेट नू चला रहे हैं उन्हां तों उम्मीदां तुहानू भी है उम्मीदा सानू भी है कि फॉर द डेवलपमेंट ऑफ पंजाब कुछ ना कुछ कम करनगे। लेकिन एक दायरा होर भी हुंदा है सियासत दे नाल नाल जिस उत्ते सोचन दी लोड़ सानू हैगी है भावे वो दायरा जेड़ा हैगा वो मुख्यमंत्री दे कोल है लेकिन असी कहंदे कि सानू ईमानदार लोग पंजाब दी राजनीति और पंजाब दी ब्यूरोक्रेसी दे विच चाहिए है कि पंजाब दे विच अजिहे लोग सामने आउणगे जेकर आंदे हन तो उन्हां तों की उम्मीदां असीं लगांदे आ कि वह साडी उम्मीदां दे उत्ते खरे उतरे हन या फिर नहीं। सवाल तो इत्थे यही वड्डे बनदे हन कि ठीक है मौका असीं किसी भी सियासतदान नूं दे दिंदे आ कुर्सी दे उत्ते असीं बतौर मुख्यमंत्री नूं बिठा दिंदे आ वो अपने वजीर चुनते हैं वजारत शुरू हो जाती है लेकिन वजारत दे नाल नाल एक अजिहा दायरा है जिन्हों असी कहने आ पंजाब पुलिस। उस दायरे दे विच कई अजिहे अफसर हैं जिन्होंने बतौर पंजाब दे विच ईमानदारी नाल काम किया विचारधारा उन्हां दी भी वख वख रही कई मुद्दियां दे उत्ते कई मसलियां दे उत्ते लेकिन कई अजिहे भी ऑफिसर्स निकल के सामने आए जिन्हां ने ईमानदारी दिखाई तो सही लेकिन जमीनी पद्धर ते वेखण नूं नहीं मिली। कई अजिहे ऑफिसर्स भी पंजाब दी सियासत दे विच आए या फिर पंजाब दी धरती दे उत्ते उन्होंने काम किया बतौर DGP बतौर SSP और मैनू चेते आउंदा है कि साडे NRI भरावां नू इस गल दा भी बड़ा दुख हैगा जिहड़े झूठे मुकाबले भी पंजाब दे विच कराए गए कई अजिहे अधिकारियां ने सियासतदारां दी शह दे उत्ते भी
ਉਹਨਾਂ ਨੂੰ ਅੰਜਾਮ ਦਿੱਤਾ, ਜੋ ਕਿ ਅੱਜ ਵੀ ਸਾਡੇ ਮਨਾਂ ਦੇ ਵਿੱਚੋਂ ਨਹੀਂ ਨਿਕਲਦੀਆਂ ਉਹ ਗੱਲਾਂ। ਲੇਕਿਨ ਇੱਕ ਉਹ ਪਾਸਟ ਸੀਗਾ ਜੋ ਕਿ ਹੋ ਗਿਆ। ਹੁਣ ਪ੍ਰੈਜ਼ੈਂਟ ਕੀ ਹੈ ਔਰ ਫਿਊਚਰ ਦੇ ਵਿੱਚ ਕੀ ਸਾਨੂੰ ਵੇਖਣ ਨੂੰ ਮਿਲੇਗਾ, ਅੱਜ ਇਸ ਮੰਚ ਦੇ ਉੱਤੇ ਅਸੀਂ ਇਹ ਗੱਲ ਕਰਾਂਗੇ। ਅੱਜ ਇਸ ਮੰਚ ਦੇ ਉੱਤੇ ਬਿਲਕੁਲ ਉਹ ਗੱਲਾਂ ਨਹੀਂ ਹੋਣਗੀਆਂ ਕਿ ਪਾਸਟ ਦੇ ਵਿੱਚ ਕੀ ਹੋਇਆ। ਜੇਕਰ ਤੁਸੀਂ ਕਰਨਾ ਚਾਹੁੰਦੇ ਹੋ, ਤੁਹਾਡੇ ਮਨ ਮੰਦਰਾਂ ਦੇ ਵਿੱਚ ਦੁੱਖ ਹੈਗਾ, ਤਾਂ ਤੁਸੀਂ ਉਹਦਾ ਪ੍ਰਗਟਾਵਾ ਸਾਡੇ ਨਾਲ ਕਰ ਸਕਦੇ ਹੋ। ਲੇਕਿਨ ਅੱਜ ਇਸ ਮੰਚ ਦੇ ਉੱਤੇ ਅਸੀਂ ਡਾਇਲੋਗ ਚਾਹੁੰਦੇ ਹਾਂ, ਇੱਕ ਮਾਹੌਲ ਪੋਜ਼ਿਟਿਵ ਬਣੇ ਔਰ ਬੈਟਰਮੈਂਟ ਲਈ ਅਸੀਂ ਗੱਲ ਕਰ ਸਕੀਏ ਕਿ ਭਵਿੱਖ ਕਿਵੇਂ ਹੋ ਸਕਦਾ ਹੈ। ਕਿਉਂਕਿ ਹੁਣ ਭਵਿੱਖ ਇੱਕ ਤਾਂ ਸਿਆਸਤਦਾਰਾਂ ਦੇ ਕੋਲ ਹੈ, ਇੱਕ ਭਵਿੱਖ ਬਿਊਰੋਕਰੈਟ ਦੇ ਕੋਲ ਹੈ, ਬਿਊਰੋਕਰੈਸੀ ਦੇ ਕੋਲ ਹੈ, ਜੋ ਕਿ ਪੰਜਾਬ ਨੂੰ ਅਸਲੀ ਮਾਇਨਾਂ ਦੇ ਵਿੱਚ ਚਲਾਉਂਦੇ ਹਨ। ਜਿਹੜੇ IPS IAS ਅਧਿਕਾਰੀ ਹਨ, ਉਹਨਾਂ ਦੇ ਹੱਥ ਦੇ ਵਿੱਚ ਪੰਜਾਬ ਦੀ ਚਾਬੀ ਹੈ। ਉਹਨਾਂ ਦੀ ਸੂਝ ਬੂਝ ਦੇ ਨਾਲ ਹੀ ਪੰਜਾਬ ਦੀ ਸਿਆਸਤ, ਪੰਜਾਬ ਦੇ ਸਿਆਸਤਦਾਨ ਆਪਣਾ ਕੰਮ ਕਰਦੇ ਹਨ। ਅਸਲ ਮਾਇਨਿਆਂ ਦੇ ਵਿੱਚ ਤਾਂ ਪੰਜਾਬ ਨੂੰ ਬਿਊਰੋਕਰੈਟ ਹੀ ਚਲਾ ਰਹੇ ਹਨ। ਇੱਕ ਨਵੇਂ ਬਿਊਰੋਕਰੈਟ ਪੰਜਾਬ ਦੀ ਇੱਕ ਵੱਡੀ ਪੋਜੀਸ਼ਨ ਦੇ ਉੱਤੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ। 1987 ਦੇ IPS ਬੈਚ ਦੇ ਅਧਿਕਾਰੀ ਦਿਨਕਰ ਗੁਪਤਾ, ਜਿਨ੍ਹਾਂ ਨੂੰ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ DGP ਨਿਯੁਕਤ ਕੀਤਾ ਗਿਆ, ਪੰਜਾਬ ਦੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਸਭ ਤੋਂ ਵੱਡਾ ਅਹੁਦਾ ਹੁਣ ਦਿਨਕਰ ਗੁਪਤਾ ਸੰਭਾਲਣਗੇ, ਜਿਨ੍ਹਾਂ ਦਾ ਰਸਮੀ ਐਲਾਨ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀ ਕੀਤਾ ਗਿਆ। ਬੀਤੀ ਸ਼ਾਮ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਸਾਬਕਾ DGP ਸੁਰੇਸ਼ ਅਰੋੜਾ ਤੋਂ ਚਾਬੀ ਲੈ ਕੇ ਨਵੇਂ ਨਿਯੁਕਤ ਕੀਤੇ ਗਏ DGP ਦਿਨਕਰ ਗੁਪਤਾ ਨੂੰ ਦੇ ਦਿੱਤੀ ਹੈ। ਜੇਕਰ ਤੁਹਾਨੂੰ ਯਾਦ ਹੋਵੇ ਤਾਂ DGP ਸੁਰੇਸ਼ ਅਰੋੜਾ, ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ ਉਹਨਾਂ ਦੇ ਕਾਰਜਕਾਲ ਦੌਰਾਨ ਵੀ ਰਹੇ ਅਤੇ ਹੁਣ ਸੱਤਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਕਾਰਜਕਾਲ ਦੇ ਵਿੱਚ ਵੀ ਰਹੇ, ਤਾਂ ਲਗਭਗ 4 ਸਾਲ ਉਹਨਾਂ ਨੇ ਪੰਜਾਬ ਦੀ ਧਰਤੀ ਦੇ ਉੱਤੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਬਤੌਰ DGP ਦਾ ਅਹੁਦਾ ਸਾਂਭਿਆ। ਕਈ ਨਿਰਾਸ਼ਾਂ ਵੀ ਉਹਨਾਂ ਨੂੰ ਹੈਗੀਆਂ ਕਿ ਮੈਂ ਇਹ ਕੰਮ ਨਹੀਂ ਕਰ ਪਾਇਆ। ਜੇਕਰ ਵੱਡੇ ਕਤਲਾਂ ਦੀ ਗੱਲ ਕਰ ਲਈਏ ਤਾਂ ਮਾਤਾ ਚੰਦ ਕੌਰ ਦਾ ਜਿਹੜਾ ਕੇਸ ਹੈ ਉਹਦਾ ਨਿਪਟਾਰਾ DGP ਸੁਰੇਸ਼ ਅਰੋੜਾ ਨਹੀਂ ਕਰ ਪਾਏ, ਜਿਨ੍ਹਾਂ ਨੂੰ ਉਹਨਾਂ ਨੂੰ ਬਲਾਲ ਹੈਗਾ ਕਿਉਂਕਿ ਉਹ ਕੇਸ CBI ਨੂੰ ਦੇਣਾ ਪਿਆ। ਬੇਦਬੀ ਮਾਮਲਿਆਂ ਦੀ ਜੇਕਰ ਗੱਲ ਕਰੀਏ ਤਾਂ ਕਈ ਅਜਿਹੇ ਮਸਲੇ ਹਨ ਜਿਨ੍ਹਾਂ ਦਾ ਮਲਾਲ ਉਹਨਾਂ ਨੂੰ ਸੀਗਾ। ਲੇਕਿਨ ਉਹਨਾਂ ਨੇ ਕਿਹਾ ਕਿ ਹੁਣ ਮੈਂ ਇੱਕ ਯੰਗਸਟਰ ਨੂੰ ਮੌਕਾ ਦੇਣਾ ਚਾਹੁੰਦਾ। ਦਿਨਕਰ ਗੁਪਤਾ ਬਾਰੇ ਮੈਂ ਤੁਹਾਨੂੰ ਥੋੜ੍ਹਾ ਤਾਰੂਫ ਕਰਾ ਦਾਂ। ਉਹਨਾਂ ਨੇ ਆਪਣੀ ਜਿਹੜੀ ਕਾਰਜ ਸ਼ੈਲੀ ਹੈ ਜਲੰਧਰ, ਹੁਸ਼ਿਆਰਪੁਰ, ਲੁਧਿਆਣਾ ਦੇ ਵਿੱਚ ਬਤੌਰ SSP ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਿਆ ਔਰ ਸਾਂਭਿਆ। ਜਲੰਧਰ ਦੇ ਵਿੱਚ ਅਤੇ ਲੁਧਿਆਣਾ ਦੇ ਵਿੱਚ ਉਹ DIG ਦੇ ਅਹੁਦੇ ਦੇ ਉੱਤੇ ਵੀ ਰਹਿ ਚੁੱਕੇ ਹਨ ਔਰ ਬਤੌਰ ਇੰਟੈਲੀਜੈਂਸ ਡਿਪਾਰਟਮੈਂਟ ਦੇ ਉਹ DGP ਸਨ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬੜੀ ਅਟਕਲਾਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਕੌਣ ਹੋਏਗਾ ਪੰਜਾਬ ਦਾ ਹੁਣ ਨਵਾਂ DGP। ਇਸ ਨੂੰ ਲੈ ਕੇ ਮੀਡੀਆ ਦੇ ਵਿੱਚ ਵੱਖ ਵੱਖ ਬਿਆਨ ਜਿਹੜੇ, ਵੱਖ ਵੱਖ ਪ੍ਰਤੀਕਰਮ ਜਿਹੜੇ ਸੀਗੇ ਉਹ ਸਾਨੂੰ ਸੁਣਨ ਨੂੰ ਮਿਲ ਰਹੇ ਸੀਗੇ ਕਿ ਹੁਣ ਪੰਜਾਬ ਦਾ ਨਵਾਂ DGP ਕੌਣ ਹੋਏਗਾ। ਕੀ ਕੋਈ ਇਮਾਨਦਾਰ ਪੁਲਿਸ ਅਧਿਕਾਰੀ IAS ਅਧਿਕਾਰੀ ਪੰਜਾਬ ਦੀ ਪੁਲਿਸ ਡਿਪਾਰਟਮੈਂਟ ਨੂੰ ਸਾਂਭੇਗਾ, ਇੱਕ ਵੱਡੇ ਸਵਾਲ ਬਣੇ ਹੋਏ ਸੀਗੇ। ਤਾਂ ਅਟਕਲਾਂ ਇਹ ਵੀ ਲਗਾਈਆਂ ਜਾ ਰਹੀਆਂ ਸੀਗੀਆਂ 1986 ਦੇ ਬੈਚ ਦੇ, ਯਾਨੀ ਕਿ ਦਿਨਕਰ ਗੁਪਤਾ ਤੋਂ ਸੀਨੀਅਰ, 1985 ਬੈਚ ਦੇ ਯਾਨੀ ਕਿ ਦਿਨਕਰ ਗੁਪਤਾ ਤੋਂ ਸੀਨੀਅਰ MH ਮੁਸਤਫਾ ਅਤੇ ਸਿਧਾਰਥ ਚੱਟੋਪਾਧਿਆ, ਇਹਨਾਂ ਦੇ ਉੱਤੇ ਵੀ ਮੋਹਰ ਲੱਗ ਸਕਦੀ ਹੈ। ਅਤੇ ਕਈ ਮੀਡੀਆ ਦੇ ਵਿੱਚ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਜ਼ਦੀਕੀ ਹਨ ਦਿਨਕਰ ਗੁਪਤਾ। ਵੱਖ ਵੱਖ ਬਿਆਨ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਸਾਨੂੰ ਸੁਣਨ ਨੂੰ ਮਿਲੇ, ਜਿਸ ਕਰਕੇ ਉਹਨਾਂ ਨੂੰ ਬਤੌਰ ਹੁਣ ਥਾਪਿਆ ਗਿਆ ਹੈ DGP, ਕਿਉਂਕਿ ਇਹਨਾਂ ਦੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਨੇੜਤਾ ਹੈਗੀ ਹੈ। ਅਤੇ ਕੀ ਨੇੜਤਾ ਕੈਪਟਨ ਅਮਰਿੰਦਰ ਸਿੰਘ ਦੇ ਹੋਣ ਦੇ ਨਾਲ ਜਿਹੜੀ ਲਾਅ ਐਂਡ ਆਰਡਰ ਪੰਜਾਬ ਦੇ ਜਿਹੜੇ ਭਗਦੇ ਮਸਲੇ ਹਨ ਉਹਨਾਂ ਦੇ ਉੱਤੇ ਕੀ ਠੱਲ ਪਾਈ ਜਾ ਸਕੇਗੀ,
ਇੱਕ ਇਹ ਵੀ ਵੱਡੇ ਸਵਾਲ ਬਣੇ ਹੋਏ ਹਨ। ਬਾਉਂਡਰੀ ਲਾਗੇ ਹੈਗੀ ਹੈ, ਡਰੱਗਸ ਦਾ ਮਸਲਾ ਸਭ ਤੋਂ ਵੱਡਾ ਮਸਲਾ ਹੈਗਾ, ਉਸ ਤੋਂ ਬਾਅਦ ਮਾਫੀਆ ਲੀਡਰਸ, ਮਾਫੀਆ ਗੈਂਗ ਉੱਥੇ ਹੈਗੇ ਨੇ ਵੱਖ ਵੱਖ, ਭਾਵੇਂ ਉਹ ਰੇਤਾ, ਭਾਵੇਂ ਉਹ ਕੇਬਲ ਮਾਫੀਆ, ਜਿੰਨੇ ਵੀ ਮਾਫੀਆ ਹੈਗੇ ਨੇ ਉਹਨਾਂ ਦੇ ਉੱਥੇ ਠੱਲ ਪਾਉਣ ਦੇ ਲਈ ਕੀ ਹੁਣ ਵਚਨਬੰਦ ਹੋਣਗੇ ਦਿਨਕਰ ਗੁਪਤਾ। ਜਦ ਉਹਨਾਂ ਦੇ ਨਾਲ ਗੱਲ ਕੀਤੀ ਗਈ, ਅਜਿਹੇ ਸਵਾਲ ਜਦ ਉਹਨਾਂ ਨੂੰ ਪੁੱਛੇ ਗਏ ਤਾਂ ਉਹਨਾਂ ਨੇ ਕੁਝ ਬਿਆਨ ਸਾਨੂੰ ਦਿੱਤਾ। ਇੱਕ ਵਾਰੀ ਤੁਹਾਨੂੰ ਦਿਨਕਰ ਗੁਪਤਾ ਬਤੌਰ DGP ਪੰਜਾਬ ਪੁਲਿਸ ਉਹਨਾਂ ਨੇ ਕੀ ਕਿਹਾ ਔਰ ਸਾਬਕਾ DGP ਸੁਰੇਸ਼ ਅਰੋੜਾ ਨੇ ਕੀ ਕਿਹਾ, ਜਸ ਬ੍ਰੌਡਕਾਸਟਿੰਗ ਦੀ ਟੀਮ ਨੂੰ ਇੱਕ ਵਾਰੀ ਸੁਣ ਲੈਂਦੇ ਹਾਂ। ਇੱਥੇ ਬਹੁਤ ਅੱਛਾ ਕੰਮ ਪੰਜਾਬ ਪੁਲਿਸ ਕੋ ਲੀਡ ਕਰ ਰਹੇ ਥੇ ਪਿਛਲੇ 3.5 ਸਾਲੋਂ ਸੇ। ਇੱਕ ਬਹੁਤ ਬੜੀ ਜ਼ਿੰਮੇਦਾਰੀ ਹੈ ਪੰਜਾਬ ਪੁਲਿਸ ਕੀ ਜੋ ਲੀਡਰਸ਼ਿਪ ਹੈ, ਤੋ ਮੈਂ ਉਹ ਕੋਸ਼ਿਸ਼ ਕਰੂੰਗਾ ਕਿ ਜਿਸ ਦਿਸ਼ਾ ਮੈਂ DG ਸਾਹਿਬ ਸੁਰੇਸ਼ ਅਰੋੜਾ ਸਾਹਿਬ ਲੈ ਕੇ ਜਾ ਰਹੇ ਥੇ, ਤੋ ਉਸ ਦਿਸ਼ਾ ਮੈਂ ਹਮ ਆਗੇ ਕੰਮ ਕਰਤੇ। ਸੋਚ ਇਹ ਰਹੀ ਕਿ ਵੀ ਇਹ ਜਿਹੜੀ ਪੁਜੀਸ਼ਨ ਹੈ ਇਹਦੇ ਨਾਲ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹਦੇ ਨਾਲ ਤੁਹਾਨੂੰ ਜ਼ਿਆਦਾ ਜ਼ਿੰਮੇਵਾਰੀ ਦੇ ਨਾਲ, ਜ਼ਿਆਦਾ ਤੁਹਾਨੂੰ ਅਕਾਊਂਟੇਬਿਲਿਟੀ ਦੇ ਨਾਲ ਕੰਮ ਕਰਨ ਦੀ ਲੋੜ ਹੁੰਦੀ ਹੈ, ਨਾ ਕਿ ਇਹ ਸੋਚ ਕੇ ਕਿ ਵੀ ਉਹ ਮੇਰੇ ਹੱਥ 'ਚ ਡੰਡਾ ਆ ਗਿਆ ਤਾਂ ਮੈਂ ਜੋ ਮਰਜ਼ੀ ਕਰ ਲਾਂ। ਸੋ ਮੈਂ ਇਹੀ ਉਮੀਦ ਕਰੂੰਗਾ ਕਿ ਤੁਹਾਡੇ ਨਵੇਂ DG ਮਿਸਟਰ ਦਿਨਕਰ ਗੁਪਤਾ ਵੀ ਇਸ ਵਿਸ਼ਵਾਸ ਦੇ ਨਾਲ ਲੋਕਾਂ ਦੇ ਪ੍ਰਤੀ ਆਪਣੀ ਸੇਵਾ ਦੇਣ। ਅਤੇ 31 ਮਾਰਚ 2024 ਤੱਕ ਇਹਨਾਂ ਦੀ ਜਿਹੜੀ ਅਖੀਰਲੀ ਤਰੀਕ ਹੈਗੀ ਹੈ, ਤਦ ਤੱਕ ਆਪਣਾ ਇਸ ਅਹੁਦਾ ਜਿਹੜਾ ਨੇ ਸਾਂਭਣਗੇ। ਅਤੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਲੋਕ ਸਭਾ ਚੋਣਾਂ ਜਿਹੜੀਆਂ ਉਹ ਵੀ ਆਉਣ ਵਾਲੀਆਂ, ਉਹ ਵੀ ਵੱਡੀ ਜ਼ਿੰਮੇਵਾਰੀ ਦੇ ਵਿੱਚ ਇਹਨਾਂ ਨੂੰ ਇਹ ਹੁਣ ਜਿਹੜਾ ਅਹੁਦਾ ਹੈ ਉਹ ਦਿੱਤਾ ਗਿਆ। ਲੇਕਿਨ ਸਵਾਲ ਵੱਡੇ ਇੱਥੇ ਇਹ ਬਣਦੇ ਨੇ ਕਿ NRI ਭਰਾਵਾਂ ਨੂੰ, ਯਾਨੀ ਕਿ ਤੁਹਾਨੂੰ ਕੀ ਮਦਦ ਹੋ ਸਕਦੀ ਹੈ ਜੇਕਰ ਅਜਿਹਾ DGP ਪੰਜਾਬ ਦੀ ਧਰਤੀ ਦੇ ਉੱਤੇ ਨਿਯੁਕਤ ਕੀਤਾ ਜਾਂਦਾ ਹੈ। ਕਿਉਂਕਿ ਕਈ ਮਸਲੇ NRI ਭਰਾਵਾਂ ਦੇ ਵੀ ਹਨ, ਭਾਵੇਂ ਉਹਨਾਂ ਦੇ ਜ਼ਮੀਨ ਦੇ ਮਸਲੇ ਹੋਣ, ਭਾਵੇਂ ਉਹਨਾਂ ਦੇ ਘਰੇਲੂ ਮਸਲੇ ਹੋਣ। NRI ਸੈੱਲ ਇੱਕ ਬਕਾਇਦਾ ਉੱਥੇ ਬਣਾਇਆ ਗਿਆ ਪੰਜਾਬ ਦੇ ਵਿੱਚ, ਲੇਕਿਨ ਕੀ DGP ਦਿਨਕਰ ਗੁਪਤਾ ਅਜਿਹੇ ਮਸਲਿਆਂ ਦਾ, NRI ਭਰਾਵਾਂ ਦੇ ਮਸਲਿਆਂ ਦਾ, ਮੁੱਦਿਆਂ ਦਾ ਨਿਪਟਾਰਾ ਕਰ ਸਕਦੇ ਹਨ ਕਿ ਉਹਨਾਂ ਦੇ ਵਿੱਚ ਅਜਿਹਾ ਦਮ ਹੈ? ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਇੱਕ ਸ਼ਖਸੀਅਤ ਹੈਗੀ ਹੈ ਜੋ ਕਿ DGP ਦਿਨਕਰ ਗੁਪਤਾ ਦੇ ਬਹੁਤ ਨੇੜੇ ਹੈਗੀ ਹੈ, ਉਸ ਸ਼ਖਸੀਅਤ ਦੇ ਨਾਲ ਮੈਂ ਤੁਹਾਨੂੰ ਮੁਖਾਤਿਬ ਕਰਾਊਂਗਾ ਇਸ ਬ੍ਰੇਕ ਤੋਂ ਬਾਅਦ। ਅਤੇ ਵਕਫੇ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੇ ਇਸ ਮੁੱਦੇ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਨਵੇਂ ਨਿਯੁਕਤ ਕੀਤੇ ਗਏ DGP ਪੰਜਾਬ ਦਿਨਕਰ ਗੁਪਤਾ ਬਾਰੇ, ਕਿ ਉਹਨਾਂ ਤੋਂ ਕਿਆਸ ਜਿਹੜੇ ਨੇ ਉਹ ਲਗਾਏ ਜਾ ਸਕਦੇ ਹਨ, ਔਰ ਕੀ ਉਹਨਾਂ ਦਾ ਕਾਰਜਕਾਲ ਰਹੇਗਾ, ਔਰ ਕਿਸ ਤਰੀਕੇ ਨਾਲ ਪੰਜਾਬ ਦੇ ਮੁੱਦਿਆਂ ਨੂੰ ਐਜ਼ ਐਨ DGP ਉਹਨਾਂ ਦੇ ਉੱਤੇ ਕੰਮ ਕਰਨਗੇ ਜਾਂ ਫਿਰ ਇਨਵੈਸਟੀਗੇਸ਼ਨ ਹੋਣਗੀਆਂ, ਜਿਹੜੇ ਵੱਖ ਵੱਖ ਮੁੱਦੇ ਪੰਜਾਬ ਦੀ ਧਰਤੀ ਦੇ ਉੱਤੇ, ਭਾਵੇਂ ਉਹ ਮੁੱਦਾ ਬੇਦਬੀ ਮਾਮਲਿਆਂ ਦਾ ਹੋਵੇ, ਭਾਵੇਂ ਉਹ ਕਈ ਅਜਿਹੇ ਰਿਲੀਜੀਅਸ ਸੈਂਟੀਮੈਂਟਸ ਨੂੰ ਹਰਟ ਕਰਦੇ ਹੋਏ ਕਈ ਮੁੱਦੇ ਸੀਗੇ ਜਿਨ੍ਹਾਂ ਦੇ ਉੱਤੇ ਹਜੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ, ਕਿ ਉਹਨਾਂ ਸਾਰੀ ਗੱਲਾਂ ਦੇ ਉੱਤੇ ਖਰੇ ਉਤਰਨਗੇ। ਜਿਹੜੀ ਸ਼ਖਸੀਅਤ ਮੇਰੇ ਨਾਲ ਇਸ ਟਾਈਮ ਫੋਨ ਲਾਈਨ 'ਤੇ ਮੌਜੂਦ ਹੈ, ਮੈਂ ਪਹਿਲੇ ਉਹਨਾਂ ਨਾਲ ਤੁਹਾਨੂੰ ਤਾਰੁਫ ਕਰਾ ਦਾਂ। ਉਹ ਅਕਸਰ ਕਮਿਊਨਿਟੀ ਦੇ ਜਿਹੜੇ ਸਾਡੇ ਪ੍ਰੋਗਰਾਮ ਹੁੰਦੇ ਹਨ ਔਰ ਜੋ ਵੀ ਸਾਡੇ ਈਵੈਂਟਸ ਹੁੰਦੇ ਹਨ ਨੌਰਥ ਅਮੈਰੀਕਾ ਦੇ ਵਿੱਚ, ਪੰਜਾਬੀ ਮੀਡੀਆ ਦੇ ਉੱਤੇ ਉਹਨਾਂ ਦੇ ਬਿਆਨ ਅਸੀਂ ਅਕਸਰ ਸੁਣਦੇ ਹੋਏ ਆਏ ਹਾਂ, ਭਾਵੇਂ ਉਹ ਮੁੱਦਾ ਧਾਰਮਿਕ ਹੋਵੇ, ਭਾਵੇਂ ਉਹ ਮੁੱਦਾ ਸਮਾਜਿਕ ਹੋਵੇ, ਭਾਵੇਂ ਮੁੱਦਾ ਕਿਸੇ ਵੀ ਗੱਲ ਨੂੰ ਲੈ ਕੇ ਸੰਬੰਧਿਤ ਹੋਵੇ, ਤਾਂ ਉਹਨਾਂ ਦੇ ਬਿਆਨ ਅਸੀਂ ਹਮੇਸ਼ਾ ਸੁਣੇ ਹਨ। ਅਤੇ ਨਾਲ ਉਹਨਾਂ ਦੀ ਜਿਹੜੇ ਕਨੈਕਸ਼ਨ ਵੱਖ ਵੱਖ ਪੋਲੀਟੀਕਲ ਪਾਰਟੀਜ਼ ਦੇ ਨਾਲ ਪੰਜਾਬ ਦੇ ਵਿੱਚ ਹੈਗੇ ਹੈ, ਭਾਵੇਂ ਉਹ ਆਮ ਆਦਮੀ ਪਾਰਟੀ ਹੋਵੇ, BJP ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਉਹਨਾਂ ਦੇ ਨਾਲ ਕਨੈਕਸ਼ਨ ਬਖੂਬੀ ਹਨ। ਅਤੇ ਨਾਲ ਜਿਹੜੇ ਟੌਪ ਦੇ ਬਿਊਰੋਕਰੈਟਸ ਨੇ ਪੰਜਾਬ ਦੀ ਧਰਤੀ ਦੇ ਉੱਤੇ, ਉਹਨਾਂ ਦੇ ਨਾਲ ਵੀ ਇਹਨਾਂ ਦੇ ਅੱਛੇ ਤਾਲੁਕਾਤ ਹਨ। ਅਤੇ ਕਈ NRI ਭਰਾਵਾਂ ਨੂੰ ਇਹਨਾਂ ਨੇ ਇੰਡੀਅਨ ਕੌਂਸਲੇਟ ਦੇ ਵਿੱਚ ਵੀ ਮਦਦ ਕੀਤੀ ਹੈ, ਜਦ ਉਹਨਾਂ ਦਾ ਮੁਸ਼ਕਿਲ ਸਮਾਂ ਉਹਨਾਂ ਦੇ ਨਾਲ ਹੁੰਦਾ ਔਰ ਜਦ ਮੁਸ਼ਕਿਲ ਦੌਰ ਤੋਂ ਗੁਜ਼ਰ ਰਹੇ ਹੁੰਦੇ ਹਨ ਤਾਂ ਉੱਥੇ ਵੀ ਉਹਨਾਂ ਨੇ ਕਾਫੀ ਮਦਦ ਕੀਤੀ ਹੈਗੀ ਹੈ। ਅਤੇ ਪੰਜਾਬ ਫਾਊਂਡੇਸ਼ਨ ਦੇ ਚੇਅਰਮੈਨ ਦਾ ਅਹੁਦਾ ਵੀ ਉਹ ਸੰਭਾਲਦੇ ਹਨ। ਮੇਰੇ ਨਾਲ ਕੈਲੀਫੋਰਨੀਆ ਤੋਂ ਸੁੱਖੀ ਚਾਹਲ ਜੀ ਇਸ ਟਾਈਮ ਫੋਨ ਲਾਈਨ ਦੇ ਉੱਤੇ ਮੌਜੂਦ ਹਨ। ਸੁੱਖੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਅੱਜ ਦੇ ਮੁੱਦੇ ਦੇ ਵਿੱਚ। ਮੈਂ ਪਹਿਲਾ ਸਵਾਲ ਤੁਹਾਡੇ ਤੋਂ ਸ਼ੁਰੂ ਕਰਨਾ ਚਾਹਾਂਗਾ, ਕਿਸ ਤਰੀਕੇ ਨਾਲ ਵੇਖ ਰਹੇ ਹੋ ਇਸ ਨਿਯੁਕਤੀ ਨੂੰ, ਔਰ ਬੜੀ ਕਨਫਿਊਜ਼ਨ ਕ੍ਰੀਏਟ ਹੋਈ ਸੀਗੀ ਇਸ ਨਿਯੁਕਤੀ ਨੂੰ ਲੈ ਕੇ?
हाँ जी हरकीरत जी सत श्री अकाल जस पंजाबी दे सारे दर्शकों नूं मेरे वल्लों सत श्री अकाल गुड इवनिंग ਤੇ ਜਿਹੜੀ ਤੁਹਾਡੀ ਕੁਐਸਚਨ ਹੈਗਾ ਸੀ ਕਨਫਿਊਜ਼ਨ ਦਾ ਡੈਫੀਨੇਟਲੀ ਇਹਦੇ ਵਿੱਚ ਕਨਫਿਊਜ਼ਨ ਲੇਟਲੀ ਕਾਫੀ ਦੇਰ ਇਹ ਲਟਕਦੀ ਰਹੀ ਹੈਗੀ ਸੀ ਕਿਉਂਕਿ ਪਹਿਲਾਂ ਇਸ ਤੋਂ ਪ੍ਰੋਸੈਸ ਕੀ ਹੁੰਦਾ ਹੈਗਾ ਸੀਗਾ ਵੀ ਜਿਹੜੀ ਸਟੇਟ ਗਵਰਨਮੈਂਟ ਹੁੰਦੀ ਹੈਗੀ ਸੀ ਉਹ ਆਪਣੇ ਆਪ ਹੀ ਇਹ ਅਪੁਆਇੰਟਮੈਂਟ ਕਰਦੀ ਹੈਗੀ ਸੀ ਆਪਣੇ ਬੇਸ ਦੇ ਉੱਤੇ ਪਰ ਲੇਟਲੀ ਜਿਹੜਾ ਪੰਜਾਬ ਗਵਰਨਮੈਂਟ ਨੇ ਤੇ ਵੈਸਟ ਬੰਗਾਲ ਕੇਰਲਾ ਬਿਹਾਰ ਤੇ ਹਰਿਆਣਾ ਕੁਛ ਸਰਕਾਰਾਂ ਨੇ ਇਹ ਕੋਸ਼ਿਸ਼ ਕਰੀ ਹੈਗੀ ਸੀ ਤੇ ਕੋਰਟ ਦੇ ਜਿਹੜਾ ਸੁਪਰੀਮ ਕੋਰਟ ਦਾ ਇੱਕ ਆਰਡਰ ਆਇਆ ਹੈਗਾ ਸੀਗਾ ਵੀ ਇਹ ਤੁਸੀਂ ਆਪ ਨਹੀਂ ਅਪੁਆਇੰਟ ਕਰ ਸਕਦੇ ਹੈਗੇ ਉਹਨਾਂ ਦੀ ਇੱਕ ਸਿਲੈਕਸ਼ਨ ਕਮੇਟੀ ਬਣਾਈ ਹੈਗੀ ਸੀ UPSC ਸੈਕਟਰੀ ਦੇ ਅੰਦਰ ਉਹਦੇ ਕਰਕੇ ਇਹਨਾਂ ਨੂੰ ਜਿਹੜੇ ਸੀਨੀਅਰ ਆਫਿਸਰ ਹੈਗੇ ਸੀ IPS ਜਿਹੜੇ ਡਿਵੈਲਪਿੰਗ ਆਫਿਸਰ ਸੀਗੇ ਇਸ ਕਰਕੇ ਵੀ ਉਹਨਾਂ ਨੂੰ ਆਪਣਾ ਜਿਹੜਾ ਨਾਮ ਪੈਨਲ ਦਾ ਭੇਜਣਾ ਪੈਂਦਾ ਹੈਗਾ ਸੀ ਵੀ ਇੰਨੇ ਪੈਨਲ ਦੇ ਵਿੱਚ ਮੈਂਬਰ ਹੈਗੇ ਨੇ ਉਹਦੇ ਵਿੱਚ ਜਿਹੜੀ ਉਹਨਾਂ ਦੀ ਸਿਲੈਕਸ਼ਨ ਕਮੇਟੀ ਹੈਗੀ ਹੈ ਉਹਦੇ ਵਿੱਚ ਤਿੰਨ ਆਫਿਸਰ ਜਿਹੜੇ ਹੋਣਗੇ ਉਹਦਾ ਨਾਮ ਫਿਰ ਦੁਬਾਰਾ ਗਵਰਨਮੈਂਟ ਨੂੰ ਭੇਜਿਆ ਜਾਏਗਾ ਜਿਸ ਤਰ੍ਹਾਂ ਪੰਜਾਬ ਗਵਰਨਮੈਂਟ ਨੂੰ ਭੇਜਿਆ ਗਿਆ ਹੈਗਾ ਸੀਗਾ ਉਹਦੇ ਵਿੱਚੋਂ ਫਿਰ ਜਿਹੜੀ ਚੀਫ ਮਿਨਿਸਟਰ ਹੈਗੇ ਪੰਜਾਬ ਹੈਗੇ ਨੇ ਉਹਨਾਂ ਦੀ ਡਿਸਕ੍ਰੇਸ਼ਨ ਹੁੰਦੀ ਹੈਗੀ ਹੈ ਉਹ ਆਪਣੇ ਹਿਸਾਬ ਨਾਲ ਇੱਕ ਗਿਣਤੀ ਸੁੱਖੀ ਜੀ ਹੋ ਗਈ ਹੁਣ ਤਾਂ ਹੋ ਗਈ ਥੈਂਕ ਯੂ ਵੈਰੀ ਮਚ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਸਾਨੂੰ ਚਾਨਣਾ ਪਾਇਆ ਲੇਕਿਨ ਮੈਂ ਜਾਣਨਾ ਚਾਹੁੰਦਾ ਤੁਸੀਂ ਬਹੁਤ ਨੇੜੇ ਹੈਗੇ ਹੋ ਦਿਨਕਰ ਗੁਪਤਾ ਜੀ ਦੇ ਪਰਸਨਲੀ ਉਹਨਾਂ ਨੂੰ ਜਾਣਦੇ ਹੋ ਕਿਸ ਤਰੀਕੇ ਦੇ ਵਿਅਕਤੀ ਹਨ ਜਿਸ ਤਰ੍ਹਾਂ ਜਿੰਨਾ ਕੁ ਮੈਂ ਉਹਨਾਂ ਨੂੰ ਜਾਣਦਾ ਹੈਗਾ ਜੀ ਦੇਖੋ ਇੱਕ 1987 ਬੈਚ ਦੇ ਬੜੇ ਇੱਕ IPS ਆਫਿਸਰ ਹੋਣ ਦੇ ਨਾਤੇ ਇੱਕ ਬੜਾ ਲੋ ਪ੍ਰੋਫਾਈਲ ਵੈਰੀ ਪ੍ਰੋਫੈਸ਼ਨਲ ਕੰਪੀਟੈਂਟ ਐਕਸਪੀਰੀਅੰਸਡ ਇੰਟੈਲੀਜੈਂਟ ਆਫਿਸਰ ਹੈਗੇ ਨੇ ਇਹ ਮੇਰੀ ਪਰਸਨਲ ਪਰਸੈਪਸ਼ਨ ਹੈਗੀ ਹੈ ਜਿਹੜੇ ਹਿਸਾਬ ਨਾਲ ਬੈਠ ਕੇ ਗੱਲਾਂ ਬਾਤਾਂ ਕਰਦੇ ਨਾਲ ਤੁਹਾਡਾ ਮੇਲ ਮਿਲਾਪ ਦੇ ਤੁਹਾਨੂੰ ਬੰਦੇ ਦਾ ਪਤਾ ਚੱਲ ਜਾਂਦਾ ਹੈਗਾ ਤੇ ਦੂਜੀ ਗੱਲ ਇੰਟੈਲੀਜੈਂਟ ਓਬਵੀਅਸਲੀ ਜਿੰਨੇ ਵੀ IAS ਅਫਸਰ ਹੁੰਦੇ ਹੈਗੇ ਨੇ ਸਾਰੇ ਇੰਟੈਲੀਜੈਂਟ ਹੀ ਹੁੰਦੇ ਹੈਗੇ ਨੇ ਪਰ ਉਹ ਇੰਟੈਲੀਜੈਂਟਾਂ ਦੇ ਵਿੱਚੋਂ ਵੀ ਇੰਟੈਲੀਜੈਂਟ ਇਹ ਮੈਂ ਇਹਨਾਂ ਨੂੰ ਮੇਰੀ ਪਰਸਨਲ ਪਰਸੈਪਸ਼ਨ ਹੈਗੀ ਸੀ ਮੈਨੂੰ ਅੱਛੇ ਲੱਗੇ ਹੈਗੇ ਇੰਟੈਲੀਜੈਂਟ ਇਸ ਕਰਕੇ ਲੱਗਦੇ ਨੇ ਕਿਉਂਕਿ ਇੰਟੈਲੀਜੈਂਸ ਡਿਪਾਰਟਮੈਂਟ ਤੋਂ ਆਏ ਨੇ ਇਸ ਲਈ ਕਹਿ ਰਹੇ ਹੋ ਤੁਸੀਂ ਡੈਫੀਨੇਟਲੀ ਨਹੀਂ ਨਾਟ ਓਨਲੀ ਕਿਉਂਕਿ ਜੇ ਤੁਸੀਂ ਇਸ ਲੈਵਲ ਦੇ ਉੱਤੇ ਜੇ ਜਿਸ ਕਰੈਕਟੇਰੀਆ ਦੇ ਵਿੱਚੋਂ ਨਿਕਲ ਕੇ ਤੁਸੀਂ ਬੰਦਾ ਕੋਈ IPS ਜਾਂ IAS ਬਣਦਾ ਹੈਗਾ ਇੰਡੀਆ ਦੇ ਵਿੱਚ ਇੱਕ ਬੜਾ ਗਰੂਲਿੰਗ ਐਕਸਪੀਰੀਅੰਸ ਹੁੰਦਾ ਹੈਗਾ ਇਸ ਕਰਕੇ ਯੂ ਹੈਵ ਟੂ ਬੀ ਵੈਰੀ ਇੰਟੈਲੀਜੈਂਟ ਪਰ ਉਹਦੇ ਨਾਲ ਨਾਲ ਵੀ ਹੈਗਾ ਵੀ ਜਦੋਂ ਤੁਸੀਂ ਜਿਸ ਹਿਸਾਬ ਨਾਲ ਇਹਨਾਂ ਦਾ ਜਿਹੜੀ ਕ੍ਰੈਡੀਬਿਲਟੀ ਹੈਗੀ ਸੀ ਪਾਸਟ ਦੇ ਵਿੱਚ ਇਹ ਕਾਫੀ ਸਾਲ ਪੰਜਾਬ 'ਚੋਂ ਬਾਹਰ ਡੈਪੂਟੇਸ਼ਨ 'ਤੇ ਰਹੇ ਹੈਗੇ ਨੇ ਮਿਨਿਸਟਰੀ ਆਫ ਜਿਹੜੀ ਹੋਮ ਅਫੇਅਰ ਦੇ ਵਿੱਚ ਇਹਨਾਂ ਨੇ ਕੰਮ ਕਰਿਆ ਹੈਗਾ ਉੱਥੋਂ ਅੱਜ ਤੱਕ ਕੋਈ ਇਹਨਾਂ ਦੇ ਪ੍ਰਤੀ ਕੋਈ ਬਹੁਤ ਜ਼ਿਆਦਾ ਕੋਈ ਵੱਡੀ ਕੰਟਰੋਵਰਸੀ ਨਹੀਂ ਆਈ ਹੈਗੀ ਔਰ ਦੂਜੀ ਗੱਲ ਇਹ ਹੈਗੀ ਵੀ ਇਹ ਦੋਨੋਂ ਜਿਹੜੇ ਕਪਲ ਹੈਗੇ ਨੇ ਹਸਬੈਂਡ ਵਾਈਫ ਹੈਗੇ ਨੇ ਵੀ ਇਹਨਾਂ ਦੇ ਮਿਸਿਸ ਹੈਗੇ ਨੇ ਉਹ ਵੀ 87 ਬੈਚ ਦੇ ਹੈਗੇ ਸੀ IAS ਆਫਿਸਰ ਹੈਗੇ ਨੇ ਆਪਣੇ ਬਿਨੀ ਮਹਾਜਨ ਜੀ ਜਿਹੜੇ ਕਿ ਅੱਜ ਕੱਲ੍ਹ ਅਡੀਸ਼ਨਲ ਚੀਫ ਸੈਕਟਰੀ ਹੈਗੇ ਨੇ ਇਸ ਕਰਕੇ ਇਹ ਦੇ ਆਰ ਵੈਰੀ ਪਾਵਰਫੁਲ ਕਪਲ ਵੀ ਮੰਨਿਆ ਜਾਂਦਾ ਹੈਗਾ ਜੀ ਪੰਜਾਬ ਦੇ ਵਿੱਚ ਸੁੱਖੀ ਜੀ ਤੁਹਾਨੂੰ ਕੀ ਉਮੀਦ ਹੈਗੀ ਕਿ NRI ਡਾਇਸਪੋਰਾ ਕਿਸ ਤਰੀਕੇ ਨਾਲ ਇਹਨਾਂ ਨੂੰ ਹੈਲਪ ਕਰੇ ਔਰ ਪੰਜਾਬ ਪੁਲਿਸ ਜਿਹੜੀ ਫੋਰਸ ਹੈਗੀ ਆ ਉਹਨਾਂ ਨੂੰ ਐਫੀਸ਼ੀਐਂਟ ਫੋਰਸ ਬਣਾ ਸਕੇ ਪੰਜਾਬ ਦੀ ਧਰਤੀ ਦੇ ਉੱਤੇ ਕਿਹੜੀ ਕਿਹੜੀ ਉਮੀਦਾਂ ਉਹਨਾਂ ਨੂੰ ਵੀ ਹੋਣਗੀਆਂ NRI ਭਰਾਵਾਂ ਤੋਂ ਡੈਫੀਨੇਟਲੀ ਜੀ ਉਮੀਦ ਹੁੰਦੀ ਹੈਗੀ ਜਿਹੜੀ ਐਕਸਪੈਕਟੇਸ਼ਨ ਹੁੰਦੀ ਹੈਗੀ ਹੈ ਦੋਨਾਂ ਸਾਈਡਾਂ ਤੋਂ ਇੱਕ ਰੈਲੇਵੈਂਟ ਕੋਈ ਐਕਸਪੈਕਟੇਸ਼ਨ ਹੋਣੀ ਚਾਹੀਦੀ ਹੈਗੀ ਹੈ ਰੀਅਲਿਸਟਿਕ ਹੋਣੀ ਚਾਹੀਦੀ ਹੈਗੀ ਹੈ ਜੇਕਰ ਇਹ ਆਪਾਂ ਇਹ ਸੋਚੀਏ ਵੀ ਪੰਜਾਬ ਗਵਰਨਮੈਂਟ ਨੂੰ ਇਹ ਕਰਨਾ ਚਾਹੀਦਾ ਪੰਜਾਬ ਪੁਲਿਸ ਨੂੰ ਇਹ ਕਰਨਾ ਚਾਹੀਦਾ ਹੈਗਾ ਪਰ ਆਪਾਂ ਨੂੰ ਵੀ ਆਪਣੀ ਵੀ ਕੁਛ ਜ਼ਿੰਮੇਵਾਰੀ ਹੈਗੀ ਨੇ ਆਪਾਂ ਨੂੰ ਵੀ ਉਹ ਕਰਨਾ ਚਾਹੀਦਾ ਹੈਗਾ ਮੈਂ ਸੋਚਦਾ ਹੈਗਾ ਵੀ ਜਿਹੜਾ ਗੈਪ ਹੈਗਾ ਨਾ ਉਹ ਗੈਪ ਜਦੋਂ ਵੱਧ ਜਾਂਦਾ ਦੋ ਚੀਜ਼ਾਂ ਦੇ ਵਿੱਚ ਉਹਦੇ ਨਾਲ ਕੁਛ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਕੋਈ ਕੁਛ ਪ੍ਰੋਪੋਗੰਡਾ ਲੋਕੀ ਜ਼ਿਆਦਾ ਕਰ ਦਿੰਦੇ ਹੈਗੇ ਨੇ ਪਰ ਉਹਦੇ 'ਚ ਗੈਪ ਜਦੋਂ ਆ ਜਾਂਦਾ ਹੈਗਾ ਉਹਦੇ ਨਾਲ ਕਾਫੀ ਜ਼ਿਆਦਾ ਨਾ ਰਿਊਮਰ ਵੀ ਆ ਜਾਂਦੀ ਹੈਗੀ ਨੇ ਜਿਸ ਤਰ੍ਹਾਂ ਇਹ ਜਿਹੜੀ ਦੂਰੀ ਹੁੰਦੀ ਆ ਉਹ ਜ਼ਿਆਦਾ ਵਧੀ ਜਾਂਦੀ ਹੈਗੀ ਹੈ ਆਈ ਥਿੰਕ ਪਹਿਲਾ ਕੰਮ ਜਿਹੜਾ ਹੈਗਾ ਵੀ ਪੰਜਾਬ ਗਵਰਨਮੈਂਟ ਨੂੰ ਵੀ ਪੰਜਾਬ ਪੁਲਿਸ ਨੂੰ ਵੀ ਜਿਹੜੀ ਦੂਰੀ ਹੈਗੀ ਹੈ ਨਾ NRI ਔਰ ਤੇ ਪੰਜਾਬ ਪੁਲਿਸ ਦੇ ਵਿੱਚ ਉਹਦੇ ਉੱਤੇ ਕੰਮ ਕਰਨਾ ਚਾਹੀਦਾ ਹੈਗਾ ਕਮਿਊਨਿਟੀ ਆਊਟਰੀਚ ਜਿਹੜਾ ਹੈਗਾ ਇਸ ਕਰਕੇ ਵੀ ਤਾਂ ਜੋ ਲੋਕੀ ਕੰਫਰਟੇਬਲ ਹੋਣ ਜਦੋਂ ਉੱਥੇ ਕੋਈ ਜਾਂਦਾ ਹੈਗਾ ਕਿਸੇ ਨੂੰ ਇਸ਼ੂ ਹੈਗਾ ਕਿਹਨੂੰ ਮਿਲਣਾ ਕਦੋਂ ਮਿਲਣਾ ਕਿੱਥੇ ਮਿਲਣਾ ਹੈਗਾ ਕਿਹੜੇ ਡਿਪਾਰਟਮੈਂਟ ਨੂੰ ਕੰਟੈਕਟ ਕਰਨਾ ਚਾਹੀਦਾ ਹੈਗਾ ਜੀ ਇਸ ਦੀ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈਗੀ ਹੈ ਮੈਨੂੰ ਲੱਗਦਾ ਹੈ ਕਿ ਪੰਜਾਬ ਪੁਲਿਸ ਔਰ ਦਿਨਕਰ ਗੁਪਤਾ ਸਾਹਿਬ ਪੰਜਾਬ ਦੇ ਲਾਅ ਐਂਡ ਆਰਡਰ ਡਰੱਗ ਇਸ਼ੂ ਨੂੰ ਗੈਂਗ ਇਸ਼ੂਜ਼ ਨੂੰ ਸੰਭਾਲ ਪਾਉਣਗੇ ਹਾਂਜੀ ਬਿਫੋਰ ਆਈ ਆਨਸਰ ਦੈਟ ਕੁਐਸਚਨ ਐਕਚੁਅਲੀ ਆਈ ਥਿੰਕ ਆਪਾਂ ਨੂੰ ਵੀ ਇੱਥੇ NRI ਦੇ ਵਿੱਚ ਇੱਕ ਇੱਦਾਂ ਦਾ ਮਾਹੌਲ ਕ੍ਰੀਏਟ ਕਰਨਾ ਚਾਹੀਦਾ ਹੈਗਾ ਕਿ ਤਾਂ ਜੋ ਜਿਹੜੇ ਸੀਨੀਅਰ ਆਫਿਸਰ ਹੈਗੇ ਨੇ ਚਾਹੇ ਕੋਈ ਪੋਲੀਟੀਕਲ ਲੀਡਰ ਹੈਗੇ ਨੇ ਤਾਂ ਜੋ ਉਹ ਉੱਥੇ ਆ ਕੇ ਜੇਕਰ ਆਪਣੀ ਸਮੱਸਿਆ ਇੱਥੇ ਆ ਕੇ ਉਹ ਸੁਣ ਸਕਣ ਆਪਾਂ ਨੂੰ ਕਿੰਨਾ ਅੱਛਾ ਲੱਗੇਗਾ ਹੈਗਾ ਜਿਸ ਕੋਲ ਕੱਲ੍ਹ ਨੂੰ ਕੋਈ ਆਫਿਸਰ ਆਉਂਦਾ ਹੈਗਾ ਸੀਨੀਅਰ ਆਫਿਸਰ ਆਉਂਦਾ ਹੈਗਾ ਤੁਹਾਡੇ ਨਿਊਯਾਰਕ ਦੇ ਵਿੱਚ ਕਿਸੇ ਇੱਥੇ ਇਵੈਂਟ ਰੱਖਿਆ ਹੋਵੇ ਆਪਾਂ ਆਪਣੇ ਜਿਹੜੇ ਇਸ਼ੂਜ਼ ਹੈਗੇ ਨੇ ਜੇਕਰ ਆਪਾਂ ਉਹਨੂੰ ਇੱਥੇ ਹੀ ਦੱਸ ਸਕੀ ਹੈਗੇ ਆਈ ਥਿੰਕ ਉਹ ਹੋਰ ਵੀ ਜ਼ਿਆਦਾ ਇਫੈਕਟਿਵ ਹੋਏਗਾ ਬਿਫੋਰ ਇਸ ਤੋਂ ਪਹਿਲਾਂ ਕਿ ਮੈਂ ਇਕੱਲਾ ਬੰਦਾ ਉੱਥੇ ਜਾ ਕੇ ਉਹਨਾਂ ਨੂੰ ਆਪਣੀ ਮੁਸ਼ਕਲਾਂ ਦੱਸੇ ਹੈਗੇ ਕਿਉਂਕਿ ਜਦੋਂ ਆਪਾਂ ਨੂੰ ਦੋਨੋਂ ਇਸ ਥਰੂ ਵੇ
और जेकर मैं हुन एना दी गल कर लवां दिनकर गुप्ता साहब दी ते है किस तरीके नाल फ्री बर्ड काम कर सकदे ने तुहानू लगदा ही कैन डू दैट नहीं ओके मैं इसे को पहले क्वेश्चन ते फिर मैं दोबारा आना है भी जेकर जेड़ी इन्हां दी अपॉइंटमेंट हैगी सी इसे करके सुप्रीम कोर्ट ने जिहड़ा जिहड़ा इशू इह जिहड़ा करिया हैगा सीगा फैसला करिया हैगा सी भी जिहड़ी डीजीपी दी जिहड़ी सिलेक्शन हैगी है ना उह पोलिटिकल पार्टी अपने बेस ते ना कर सके क्योंकि डीजीपी दी जिहड़ी सिलेक्शन हुंदी हैगी है इट इज ए लार्ज पब्लिक इंटरस्ट दे विच होनी चाहीदी हैगी है कि उहदे तां जो उहदे विचों जिहड़ी पोलिटिकल इंटरफेरेंस घट तों घट करी जावे ਕਿਉਂਕਿ ਜੇਕਰ ਕੋਈ ਪੋਲੀਟੀਕਲ ਪਾਰਟੀ ਆਪਣੇ ਆਪ ਇੱਕ ਤੁਸੀਂ ਆਫਿਸਰ ਨੂੰ ਉੱਥੇ ਉਹ ਕਰਕੇ ਬਿਠਾ ਦਿੱਤਾ ਹੈਗਾ ਉਹ ਫਿਰ ਇੱਕ ਉਹਨਾਂ ਦੇ ਖੱਤ ਤੋਕਾ ਬਣ ਜਾਂਦਾ ਹੈਗਾ ਪਰ ਆਈ ਐਮ ਵੈਰੀ ਸ਼ੋਰ ਕਿ ਜਿਹੜੇ ਓਬਵੀਅਸਲੀ ਇਹਨਾਂ ਨੇ ਪੋਲੀਟੀਕਲ ਜਿਹੜੇ ਮੈਸੇਜ ਹੈਗੇ ਨੇ ਉਹਨਾਂ ਦੀ ਫੀਡਬੈਕ ਵੀ ਲੈਣਾ ਹੈ ਕਿਉਂਕਿ ਐਂਡ ਆਫ ਦਾ ਡੇ ਜਿਹੜੀ ਪੋਲੀਟੀਕਲ ਪਾਰਟੀ ਹੈਗੇ ਨੇ ਜਿਹੜੇ ਇਲੈਕਟਡ ਮੈਂਬਰ ਹੈਗੇ ਨੇ ਲੋਕਾਂ ਦੇ ਚੁਣੇ ਹੈਗੇ ਨੇ ਉਹਨਾਂ ਨੂੰ ਵੀ ਸੁਣਨਾ ਪਏਗਾ ਹੈਗਾ ਪਰ ਐਟ ਦਾ ਸੇਮ ਟਾਈਮ ਸੋ ਜਿਹੜੀ ਕਾਨੂੰਨ ਦੀ ਰੱਖਿਆ ਹੈਗੀ ਐਂਡ ਆਫ ਦਾ ਡੇ ਜਿਹੜੀ ਲਾ ਇਨਫੋਰਸਮੈਂਟ ਏਜੰਸੀਆਂ ਦਾ ਜਿਹੜਾ ਪੁਲਿਸ ਦਾ ਕੰਮ ਹੈਗਾ ਉਹ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨਾ ਚਾਹੀਦਾ ਹੈਗਾ ਆਈ ਐਮ ਵੈਰੀ ਸ਼ੋਰ ਕਿ ਇਹ ਦੇ ਆਰ ਵੈਰੀ ਡਿਪਲੋਮੈਟਿਕ ਇੰਟੈਲੀਜੈਂਟ ਪੀਪਲ ਜੋ ਆਈ ਥਿੰਕ ਇੰਨੀ ਦੇਰ ਕਰਦੀ ਸ਼ਾਇਦ ਨਹੀਂ ਹੋਏਗੀ ਠੀਕ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਪੋਲੀਟੀਕਲ ਇੰਟਰਫੇਰੈਂਸ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਫੋਰਸ ਦੇ ਵਿੱਚ ਉਹਨਾਂ ਦੇ ਇਨਵਾਇਰਨਮੈਂਟ ਨੂੰ ਵਧੀਆ ਰੱਖਣ ਦੇ ਲਈ ਇੰਟਰਫੇਰੈਂਸ ਹੋਣੀ ਚਾਹੀਦੀ ਹੈ ਮੈਨੂੰ ਲੱਗਦਾ ਹੈ ਕਿ ਇਸ ਸਵਾਲ ਦੇ ਉੱਤੇ ਤੁਸੀਂ ਜ਼ਰੂਰ ਜਵਾਬ ਦੇ ਪਾਓਗੇ ਕਿਉਂਕਿ ਬਹੁਤ ਨੇੜੇ ਹੈਗੇ ਹੋ ਤੁਸੀਂ ਪੋਲੀਟੀਕਲ ਪਾਰਟੀਜ਼ ਦੇ ਅਤੇ ਇੰਟਰਫੇਰੈਂਸ ਜਿਹੜੀ ਵੱਖ ਵੱਖ ਪੋਲੀਟੀਕਲ ਪਾਰਟੀਜ਼ ਵੱਲੋਂ ਕੀਤੀ ਜਾਂਦੀ ਹੈ ਉਹਦੇ ਉੱਤੇ ਤੁਹਾਡਾ ਕੀ ਪ੍ਰਤੀਕਰਮ ਹੈਗਾ ਨਹੀਂ ਦੇਖੋ ਹੁਣ ਅੱਜ ਕੱਲ੍ਹ ਜੋ ਪਿੱਛੇ ਈਵਨ ਕਿ ਸ਼੍ਰੇਸ਼ ਅਰੋੜਾ ਸਾਹਿਬ ਹੈਗੇ ਸੀ ਉਹਨਾਂ ਦੀ ਕਮਾਂਡ ਥੱਲੇ ਜਦੋਂ ਜੋ ਪੰਜਾਬ ਪੁਲਿਸ ਦੇ ਵਿੱਚ ਇੰਨੀ ਇੰਨੀ ਸੋਹਣੀ ਉਹਨਾਂ ਦੀ ਪਰਫੋਰਮੈਂਸ ਰਹੀ ਹੈਗੀ ਹੈ ਉਹਦਾ ਬਹੁਤ ਜ਼ਿਆਦਾ ਪੋਲੀਟੀਕਲ ਪਾਰਟੀਆਂ ਨੂੰ ਇਹੀ ਪ੍ਰੋਬਲਮ ਹੈਗੀ ਸੀ ਵੀ ਉਹ ਉਹਨਾਂ ਦੀ ਗੱਲ ਨਹੀਂ ਸੁਣਦੇ ਹੈਗੇ ਇਸ ਕਰਕੇ ਵੀ ਜਦੋਂ ਤਾਂ ਹੀ ਰੌਲਾ ਪਾਉਂਦੇ ਹੈਗੇ ਸੀ ਉਹ ਜਿਹੜੀ ਪੋਲੀਟੀਕਲ ਪਾਰਟੀਆਂ ਕੁਛ ਐਮਐਲਏ ਜਿਹੜੇ ਹੈਗੇ ਸੀ ਉਹ ਕਹਿੰਦੇ ਸੀ ਵੀ ਸਾਡੀ ਕੋਈ ਉੱਥੇ ਸੁਣਵਾਈ ਨਹੀਂ ਹੋ ਰਹੀ ਹੈਗੀ ਓਬਵੀਅਸਲੀ ਕਿਉਂਕਿ ਉਹਨਾਂ ਨੂੰ ਯੂ ਹੈਵ ਟੂ ਡਰਾਅ ਦਾ ਲਾਈਨ ਕਿ ਜੇ ਤੁਸੀਂ ਉਹਨਾਂ ਦੀ ਗੱਲ ਸੁਣੋਗੇ ਫਿਰ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਫੈਸਲੇ ਕਰਨੇ ਪੈਣਗੇ ਹੈਗੇ ਵੀ ਐਂਡ ਆਫ ਦਾ ਡੇ ਜਿਹੜੀ ਜਿਹੜੇ ਆਈਪੀਐਸ ਅਫਸਰ ਹੈਗੇ ਨੇ ਉਹ ਕੋਈ ਇੱਕ ਸਟੇਟ ਦੇ ਇੱਕ ਆਫਿਸਰ ਨਹੀਂ ਹੈਗੇ ਉਹਨਾਂ ਨੇ ਦੇ ਹੈਵ ਟੂ ਥਿੰਕ ਬਿਯੋਂਡ ਦਾ ਓਨਲੀ ਦਾ ਇੰਟਰਸਟ ਆਫ ਦਾ ਸਟੇਟ ਕਿਉਂਕਿ ਪੰਜਾਬ ਜਿਹੜੀ ਹੈ ਇੱਕ ਬਾਰਡਰ ਸਟੇਟ ਹੈਗੀ ਹੈ ਬੜੀ ਨਹੀਂ ਹੈ ਕਿਉਂਕਿ ਮੈਨੂੰ ਬ੍ਰੇਕ ਲਈ ਇੱਥੇ ਰੁਕਣਾ ਪੈਣਾ ਲੇਕਿਨ ਜਾਂਦੇ ਜਾਂਦੇ ਸ਼ਾਰਟ ਐਂਡ ਕ੍ਰਿਸਪੀ ਇੱਕ ਗੱਲ ਸਮਝਾ ਜਾਓ ਸੰਭਾਲ ਲੈਣਗੇ ਪੰਜਾਬ ਨੂੰ ਓਬਵੀਅਸਲੀ ਯਾ ਮੈਂ ਵੈਰੀ ਸ਼ੋਰ ਦੇਖੋ ਹੁਣ ਜਿਹੜੇ ਹਾਲਾਤਾਂ ਚੋਂ ਆਪਾਂ ਨਿਕਲ ਕੇ ਆਏ ਹੈਗੇ ਆ ਹੁਣ ਤੱਕ ਦੇਖੋ ਪੰਜਾਬ ਪੁਲਿਸ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਹੈਗੀਆਂ ਨੇ ਮਾੜੇ ਹਾਲਾਤਾਂ ਦੇ ਵਿੱਚੋਂ ਆਪਾਂ ਨੂੰ ਪਤਾ ਹੈਗਾ ਇਹ ਜਿਹੜੇ ਟੈਰੋਰਿਜ਼ਮ ਦੇ ਦੌਰਾਨ ਕਿੰਨੇ ਇਹਨਾਂ ਲੋਕਾਂ ਦੀ ਵੀ ਬਹੁਤ ਜ਼ਿਆਦਾ ਬਹਾਦਰੀ ਦੇ ਨਾਲ ਇਹਨਾਂ ਨੇ ਜਿਸ ਤਰ੍ਹਾਂ ਟਾਕਰਾ ਕਰਿਆ ਹੈਗਾ ਹਾਲਾਤਾਂ ਨੂੰ ਸਾਹਮਣੇ ਦੇਖੋ ਹੁਣ ਲੇਟਲੀ ਤੁਸੀਂ ਦੇਖੋ ਇੰਨੇ ਜ਼ਿਆਦਾ ਗੈਂਗ ਹੋ ਗਏ ਹੈਗੇ ਸੀ ਕੁਝ ਮਹੀਨਿਆਂ ਦੇ ਵਿੱਚ ਲੇਕਿਨ ਸਾਡੇ ਭਰਾ ਵੀ ਕਹਿੰਦੇ ਤਸ਼ੱਦਦ ਵੀ ਬਹੁਤ ਕੀਤੀ ਹੈ ਪੰਜਾਬ ਪੁਲਿਸ ਨੇ ਓਬਵੀਅਸਲੀ ਜੇ ਤਾੜੀ ਹੁੰਦੀ ਹੈਗੀ ਹੈ ਦੋਨਾਂ ਹੱਥਾਂ ਦੇ ਨਾਲ ਵੱਜਦੀ ਹੈਗੀ ਜੇਕਰ ਮੈਂ ਕਹਾਂ ਵੀ ਕਿਸੇ ਮੈਂ ਡਿਫੈਂਡ ਨਹੀਂ ਕਰਿਆ ਹੈਗਾ ਕਿਸੇ ਨੂੰ ਇਹ ਜਿਹੜੀ ਤਾੜੀ ਵੱਜੀ ਹੈਗੀ ਦੋਨਾਂ ਹੱਥਾਂ ਨਾਲ ਹੀ ਵੱਜੀ ਹੈਗੀ ਹੈ ਪਰ ਉਹਨੂੰ ਲਾਰਜਰ ਇੰਟਰਸਟ ਦੇ ਵਿੱਚ ਦੇਖੋ ਅੱਜ ਕੱਲ੍ਹ ਪੰਜਾਬ ਦੇ ਪੀਸ ਐਂਡ ਪ੍ਰੋਸਪੈਰਿਟੀ ਹੈਗੀ ਹੈ ਉਹਦੇ ਵਿੱਚ ਆਪਾਂ ਨੂੰ ਜਿਹੜਾ ਕ੍ਰੈਡਿਟ ਹੈਗਾ ਉਹ ਪੰਜਾਬ ਪੁਲਿਸ ਨੂੰ ਦੇਣਾ ਚਾਹੀਦਾ ਹੈਗਾ ਚਲੋ ਬਹੁਤ ਬਹੁਤ ਧੰਨਵਾਦ ਸੁੱਖੀ ਜੀ ਤੁਸੀਂ ਆਪਣਾ ਕੀਮਤੀ ਸਮਾਂ ਕੱਟ ਕੇ ਸਾਨੂੰ ਆਪਣੇ ਪ੍ਰਤੀਕਰਮ ਸਾਡੇ ਨਾਲ ਸਾਂਝੇ ਕੀਤੇ ਅਤੇ ਇਹ ਸੀਗੇ ਸੁੱਖੀ ਚਾਹਲ ਜਿਹਨਾਂ ਨੇ ਕਿਹਾ ਕਿ ਬਖੂਬੀ ਕੰਮ ਕਰਨਗੇ ਦਿਨਕਰ ਗੁਪਤਾ ਲੇਕਿਨ ਤੁਹਾਨੂੰ ਕੀ ਲੱਗਦਾ ਕਿਸ ਤਰੀਕੇ ਦਾ ਡੀ ਜੀ ਪੀ ਤੁਹਾਨੂੰ ਚਾਹੀਦਾ ਕਿਸ ਤਰੀਕੇ ਦੇ ਬਿਊਰੋਕਰੈਟਸ ਪੰਜਾਬ ਦੀ ਧਰਤੀ ਦੇ ਉੱਤੇ ਚਾਹੀਦੇ ਹਨ ਹੁਣ ਜਾਣਨ ਦੀ ਕੋਸ਼ਿਸ਼ ਕਰਾਂਗੇ ਤੁਹਾਡੀ ਰਾਏ ਤੁਹਾਡੇ ਵਿਚਾਰ ਤੁਸੀਂ ਮੈਨੂੰ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ ਫਿਲਹਾਲ ਮੈਂ ਇੱਥੇ ਰੁਕ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ ਬ੍ਰੇਕ ਤੋਂ ਬਾਅਦ ਮਿਲਦੇ ਹਾਂ ਤੁਹਾਡੀ ਕਾਲਸ ਲੈਂਦੇ ਹਾਂ ਇਸ ਬ੍ਰੇਕ ਤੋਂ ਬਾਅਦ ਵਕਤ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਅੱਜ ਦੇ ਮੁੱਦੇ ਦੇ ਵਿੱਚ ਔਰ ਵਿਚਾਰ ਅੱਜ ਅਸੀਂ ਕਰ ਰਹੇ ਹਾਂ ਨਵੇਂ ਨਿਯੁਕਤ ਕੀਤੇ ਗਏ ਪੰਜਾਬ ਦੇ ਡੀ ਜੀ ਪੀ ਦਿਨਕਰ ਗੁਪਤਾ ਬਾਰੇ ਉਹਨਾਂ ਬਾਰੇ ਹੁਣੇ ਹਾਲ ਫਿਲਹਾਲ ਦੇ ਵਿੱਚ ਸਾਡੇ ਜਿਹੜੇ ਨਾਲ ਗੈਸਟ ਜੁੜੇ ਸੀਗੇ ਉਹਨਾਂ ਨੇ ਗੱਲ ਕੀਤੀ ਸੀਗੀ ਕਿ ਬਖੂਬੀ ਕੰਮ ਕਰ ਸਕਦੇ ਹਨ ਔਰ ਉਹਨਾਂ ਨੂੰ ਤਜਰਬਾ ਹੈਗਾ ਲੇਕਿਨ ਤੁਹਾਨੂੰ ਕੀ ਲੱਗਦਾ ਕਿਸ ਤਰੀਕੇ ਦੀ ਬਿਊਰੋਕਰੇਸੀ ਪੰਜਾਬ ਦੀ ਧਰਤੀ ਦੇ ਉੱਤੇ ਸਾਨੂੰ ਚਾਹੀਦੀ ਹੈ ਔਰ ਜੇਕਰ ਅਸੀਂ ਪੁਲਿਸ ਡਿਪਾਰਟਮੈਂਟ ਦੀ ਗੱਲ ਕਰੀਏ ਪੰਜਾਬ ਪੁਲਿਸ ਨੂੰ ਲੈ ਕੇ ਤੁਹਾਡੇ ਨਾਲ ਕੀ ਹੋਇਆ ਤੁਹਾਡੇ ਕੀ ਐਕਸਪੀਰੀਅੰਸ ਪੰਜਾਬ ਪੁਲਿਸ ਦੇ ਨੇ ਉਹ ਤੁਸੀਂ ਸਾਨੂੰ ਫੋਨ ਕਰਕੇ ਅੱਜ ਇਸ ਨੰਬਰ ਦੇ ਉੱਤੇ ਇਸ ਮੰਚ ਦੇ ਉੱਤੇ ਆਪਣੇ ਪ੍ਰਤੀਕਰਮ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਸਾਡੇ ਵਿਚਾਰ ਜਿਹੜੇ ਤੁਹਾਡੇ ਵਿਚਾਰ ਨੇ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਤਾਂ ਅਸੀਂ ਜ਼ਰੂਰ ਜਾਣਨਾ ਚਾਹਾਂਗੇ ਕਿ ਕਿਹੜੇ ਕਿਹੜੇ ਮਸਲਿਆਂ ਦੇ ਉੱਤੇ ਪੁਲਿਸ ਡਿਪਾਰਟਮੈਂਟ ਨੂੰ ਵੀ ਸੋਚਣ ਦੀ ਲੋੜ ਹੈ ਔਰ ਕਿਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਨੂੰ ਵੀ ਫ੍ਰੀ ਛੱਡਣ ਦੀ ਲੋੜ ਹੈਗੀ ਹੈ ਭਾਵੇਂ ਉਹ ਮਸਲਾ ਡਰੱਗ ਦਾ ਹੋਵੇ ਭਾਵੇਂ ਉਹ ਮਸਲਾ ਮਾਫੀਆ ਦਾ ਹੋਵੇ
ਭਾਵੇਂ ਉਹ ਮਸਲਾ ਪੰਜਾਬ ਦੀ ਧਰਤੀ ਦੇ ਉੱਤੇ ਲਾਅ ਐਂਡ ਆਰਡਰ ਦਾ ਹੋਵੇ, ਗੈਂਗਸਟਰਾਂ ਦਾ ਮਸਲਾ ਹੋਵੇ, ਅਤੇ ਕਿਸ ਤਰੀਕੇ ਨਾਲ ਠੱਲ ਜਿਹੜੀ ਆ ਉਹ ਪਾਈ ਜਾ ਸਕਦੀ ਹੈਗੀ ਹੈ, ਔਰ ਬਿਊਰੋਕਰੇਸੀ ਦੇ ਵਿੱਚ ਕਿਹੜੇ ਕਿਹੜੇ ਅਫਸਰਸ ਦੀ ਅਧਿਕਾਰੀਆਂ ਦੀ ਸਾਨੂੰ ਲੋੜ ਹੈਗੀ ਹੈ ਜੇਕਰ ਅਸੀਂ ਉਸ ਧਰਤੀ ਨੂੰ ਬਹਾਲ ਕਰਨਾ, ਖੁਸ਼ਹਾਲ ਕਰਨਾ। ਕਾਫੀ ਸਾਰੇ ਕਾਲਰਸ ਸਾਡੇ ਨਾਲ ਜੁੜੇ ਹੋਏ ਹਨ, ਜਾਣਨ ਦੀ ਕੋਸ਼ਿਸ਼ ਕਰਦੇ ਕਿ ਸਾਡੇ ਦਰਸ਼ਕ ਜਿਹੜੇ ਨੇ ਉਹ ਕੀ ਕੁਝ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਸਰ, ਮੈਂ ਬਾਠ ਬੋਲਦਾ ਜੀ, ਭੁਪਿੰਦਰ ਬਾਠ ਮਿਸ਼ੀਗਨ ਤੋਂ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਜੀ, ਤੇ ਆਪਣਾ ਜਿਹੜਾ ਕਿਦਨ ਕੁਰ ਗੁਪਤਾ ਜੀ ਆ ਨਾ, ਇਹ ਬਹੁਤ ਤਜਰਬੇਕਾਰ ਬੰਦੇ ਨੇ। ਦੇਖੋ ਇਹ ਕੱਟ ਕੇ ਆਏ ਨੇ ਜਿਹੜੇ ਮੁਸਤਾ ਦੂਜੇ ਹੋਰ ਸੀਨੀਅਰ ਆ, ਕਿਉਂਕਿ ਜਿਹੜੇ ਸੀਨੀਅਰ ਆ ਉਹਨਾਂ ਦੀ ਉਹ ਬੜੇ ਸਹੀ ਸਿੱਧੇ ਬੰਦੇ ਹੁੰਦੇ ਨੇ ਜਿਹਨਾਂ ਦੀ ਗੌਰਮੈਂਟ ਨਾਲ ਕਦੀ ਨੀ ਬਣਦੀ ਹੈਗੀ। ਇਹ ਬੰਦਾ ਉਹ ਆ ਜਿਹੜਾ ਇਹਨਾਂ ਦੇ ਨਾਲ ਟਿਪ ਟਾਪ ਹੋ ਕੇ ਚੱਲੇਗਾ, ਜਿਹੜੀ ਇਹਨਾਂ ਦੀ ਟ੍ਰੇਨਿੰਗ ਹੋਵੇਗੀ ਕੈਪਟਨ ਦੇ ਨਾਲ। ਇਹ ਬਾਕੀ ਭਾਜੀ ਇਹਨਾਂ ਨੇ ਦੇਖਿਓ ਕੋਈ ਏਡੀ ਕਿਹੜੀ ਚੀਜ਼ ਮਿਲ ਗਈ ਆ ਵੀ ਜਿਹੜਾ ਬਹੁਤ ਅਸੀਂ ਜਿਹੜਾ ਮੀਡੀਆ ਨੇ ਇਸ ਮੁੱਦੇ ਨੂੰ ਚੱਕ ਲਿਆ ਵੀ ਪੰਜਾਬ ਨੂੰ ਬਹੁਤ ਵੱਡਾ DGP ਮਿਲ ਗਿਆ ਵਾ, ਕੋਈ ਪੰਜਾਬ ਨੂੰ ਦਰਿਆਵਾਂ ਦਾ ਪਾਣੀ ਦਾ ਹੱਕ ਜਾਂ ਰੋਇਲਟੀ ਮਿਲ ਗਈ ਆ, ਜਾਂ ਕੋਈ ਹੋਰ ਮਸਲੇ ਪੰਜਾਬ ਦੇ ਵੱਧ ਅਧਿਕਾਰ ਮਿਲ ਗਏ? ਨਹੀਂ। ਇਹਨਾਂ ਕੋਲੇ ਨਾ ਤਾਂ ਰੇਟ ਮਾਫੀਆ ਕੰਟਰੋਲ ਹੋਣਾ ਵਾ, ਨਾ ਇਹਨਾਂ ਕੋਲੇ ਡਰੱਗ ਹੋਣੀ ਆ, ਕਿਉਂਕਿ ਡਰੱਗ ਜੇ ਪੰਜਾਬ ਚ ਨਹੀਂ ਆਊਗੀ ਤੇ ਪੰਜਾਬੀ ਤਾਂ ਫਿਰ ਹਥਿਆਰ ਚੱਕ ਲੈਣਗੇ, ਫਿਰ ਖਾਲਿਸਤਾਨ ਮੰਗਣਗੇ। ਸੋ ਇੱਕੋ ਹੀ ਹੱਲ ਆ ਪੰਜਾਬੀਆਂ ਨੂੰ ਤੋੜਨ ਦਾ ਵੀ ਇਹ ਡਰੱਗ ਆਵੇ। ਬਾਕੀ ਤੁਸੀਂ ਦੇਖੋ ਸਰ, ਇਹਨੇ ਆਪਣੇ ਕੈਪਟਨ ਅਮਰਿੰਦਰ ਖੁਸ਼ ਸਿੰਘ ਦਾ ਉਹ ਤਾਂ ਪੰਜਾਬ ਸਾਂਭਿਆ ਨਹੀਂ ਗਿਆ, ਇਹਨੇ ਵਾਅਦੇ ਕੀਤੇ ਕਿਸਾਨਾਂ ਦੇ ਕਰਜ਼ੇ, ਤੇ ਇਹਨੇ ਵਾਅਦੇ ਕੀਤੇ ਆਪਣੇ ਮੈਂ ਹੋਰ ਵੀ ਮਤਲਬ ਡਰੱਗ ਦੂਰ ਕਰਾਂਗਾ, ਸੈਂਡ ਮਾਫੀਆ ਦੂਰ ਕਰਾਂਗਾ, ਨੌਕਰੀਆਂ ਦੇਵਾਂਗਾ। ਇਹਦੇ ਕੋਲ ਤਾਂ ਪੰਜਾਬ ਨੀ ਸਾਂਭਿਆ ਗਿਆ, ਨਾ ਆਪਦੀ ਮਸ਼ੂਕ ਸਾਂਭੀ ਗਈ, ਉਹ ਵੀ ਭੱਜ ਗਈ, ਤੇ ਇਹ ਕੈਪਟਨ ਇਹ ਕਿੱਦਾਂ ਚਲਾਊਗਾ? ਤੇ ਇਹ ਸਾਰੇ ਭਾਜੀ ਦਿਖਾਵੇ ਨੇ। NRI ਵੀਰਾਂ ਨੂੰ ਇਸ ਮਾਮਲੇ ਚ ਨੀ ਪੈਣਾ ਚਾਹੀਦਾ। ਇਹ ਜਿਹੜੇ ਤੁਹਾਡੇ ਤੁਸੀਂ ਸੁੱਖੀ ਚਾਹ ਜੀ ਬੋਲ ਕੇ ਗਏ ਆ ਨਾ, ਇਹਨਾਂ ਦੇ ਹੀ ਕੰਮ ਹੋਣੇ ਨੇ, ਤੁਹਾਡਾ ਕੋਈ ਨੀ ਹੋਊਗਾ। ਤੁਸੀਂ ਪਾ ਕੇ ਦੇਖ ਲਓ, ਸਵੇਰੇ ਕੋਈ ਤੁਹਾਡਾ ਆਪਦਾ ਕੰਮ ਹੋਵੇ ਨਾ, ਐਸ ਏ ਨਾਰਮਲ ਪਰਸਨ ਦੇ ਨੈਵਰ ਹੈਲਪ ਯੂ ਸਰ, ਇਟ ਹੀ ਇਜ਼ ਅ ਬਿਊਰੋਕਰੇਟ, ਹੀ ਵਰਕ ਆਲ ਬਿਊਰੋਕਰੇਟਸ ਅੰਡਰ ਦੀਸ ਸੈਂਟਰ ਗਵਰਨਮੈਂਟ, ਦੇ ਨੀਡ ਕੰਟਰੋਲ ਫਰੋਮ ਦੇਅਰ, ਕੈਪਟਨ ਇਜ਼ ਨਥਿੰਗ, ਹੀ ਇਜ਼ ਜਸਟ ਪਪੇਟ। ਥੈਂਕ ਯੂ ਸਰ, ਹੈਵ ਅ ਗੁੱਡ ਡੇ। ਥੈਂਕ ਯੂ ਵੈਰੀ ਮਚ ਬਾਟ ਜੀ, ਤੁਸੀਂ ਆਪਣੇ ਪ੍ਰਤੀਕਰਮ ਸਾਡੇ ਨਾਲ ਸਾਂਝੇ ਕੀਤੇ, ਅਤੇ ਆਪਣੇ ਆਪਣੇ ਬਿਆਨ ਨੇ, ਮੈਂ ਜਜ਼ਬਾਤਾਂ ਦੀ ਕਦਰ ਕਰਦਾ, ਲੇਕਿਨ ਅਸੀਂ ਕਿਸੇ ਦੇ ਉੱਤੇ ਨਿੱਜੀ ਅਟੈਕ ਨਾ ਕਰੀਏ। ਲੇਕਿਨ ਇਸ ਮੰਚ ਦੇ ਉੱਤੇ ਅੱਜ ਇਹੀ ਗੱਲ ਹੋ ਰਹੀ ਹੈ, ਕਿਉਂਕਿ ਜਿੱਥੇ ਇੱਕ ਪਾਸੇ ਸਿਆਸਤਦਾਨਾਂ ਦੀ ਲੋੜ ਹੈਗੀ ਹੈ ਉਸ ਧਰਤੀ ਨੂੰ ਚਲਾਉਣ ਦੇ ਲਈ, ਅਤੇ ਉੱਥੇ ਦੂਜੇ ਪਾਸੇ ਬਿਊਰੋਕਰੈਟ ਦੀ ਵੀ ਲੋੜ ਹੈਗੀ ਹੈ, ਅਤੇ ਲੇਕਿਨ ਕਿਸ ਤਰੀਕੇ ਦੇ ਬਿਊਰੋਕਰੈਟਾਂ ਦੀ ਸਾਨੂੰ ਲੋੜ ਹੈਗੀ ਹੈ ਅੱਜ, ਉਹੀ ਜਾਣਨ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਮੈਨੂੰ ਇਸ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਆਪਣੇ ਜਿਹੜੇ ਪ੍ਰਤੀਕਰਮ ਹਨ ਉਹ ਮੇਰੇ ਨਾਲ ਸਾਂਝੇ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਪਾਸਟ ਐਕਸਪੀਰੀਅੰਸ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ ਹੋਣਾ, ਭਾਵੇਂ ਉਹ ਕੋਈ ਹੋਰ ਅਧਿਕਾਰੀ ਹੋਣਗੇ, ਉਹਨਾਂ ਦੇ ਨਾਲ ਕਿਸ ਤਰੀਕੇ ਦਾ ਰਿਹਾ, ਕਿਉਂਕਿ ਕਈ NRI ਭਰਾਵਾਂ ਦੇ ਸਾਡੇ ਇਹ ਵੀ ਮਸਲੇ ਸੀਗੇ ਕਿ ਕਈ ਝੂਠੇ ਮੁਕਾਬਲੇ ਜਿਹੜੇ ਨੇ ਇਹਨਾਂ ਅਧਿਕਾਰੀਆਂ ਵੱਲੋਂ ਹੀ, ਯਾਨੀ ਕਿ ਪੁਲਿਸ ਅਧਿਕਾਰੀਆਂ ਵੱਲੋਂ ਹੀ ਕੀਤੇ ਗਏ, ਭਾਵੇਂ ਉਹਨਾਂ ਨੂੰ ਸ਼ੈਅ ਜਿਹੜੀ ਸੀਗੀ ਉਹ ਸਿਆਸਤਦਾਨਾਂ ਦੀ ਸ਼ੈਅ ਸੀਗੀ, ਲੇਕਿਨ ਉਹਦੀ ਰੀਇਨਵੈਸਟੀਗੇਸ਼ਨ ਜਿਹੜੀ ਹੈ ਉਹ ਵੀ ਹੋਣੀ ਚਾਹੀਦੀ ਹੈਗੀ ਹੈ। ਕੌਣ ਕੌਣ ਉਹਦੇ ਵਿੱਚ ਕਸੂਰਵਾਰ ਹੈਗਾ ਉਹਨੂੰ ਜ਼ਰੂਰ ਸਲਾਖਾਂ ਦੇ ਪਿੱਛੇ ਭੇਜਣ ਦੀ ਲੋੜ ਹੈਗੀ ਹੈ। ਇਹ ਵੀ ਮੰਗ ਜਿਹੜੀ ਹੈ ਸਾਡੇ NRI ਭਰਾਵਾਂ ਵੱਲੋਂ ਕੀਤੀ ਜਾ ਰਹੀ ਹੈ, ਵੱਖ ਵੱਖ ਮੇਲਸ ਸਾਨੂੰ ਇਸ ਮੁੱਦੇ ਦੇ ਉੱਤੇ ਆਈ ਹੈਗੀ ਹੈ, ਔਰ ਅਸੀਂ ਉਹ ਵੀ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਟੀਮ ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਦਫ਼ਤਰ ਦੇ ਵਿੱਚ ਅੱਜ ਹੀ ਇੱਕ ਐਪਲੀਕੇਸ਼ਨ ਵੀ ਲਾਉਣ ਵਾਲੀ ਹੈ। ਜਸਟ ਬ੍ਰੋਡਕਾਸਟਿੰਗ ਦੀ ਟੀਮ ਨੇ ਇਹ ਫੈਸਲਾ ਲਿੱਤਾ ਕਿ ਜਿਹੜੀ ਰੀਇਨਵੈਸਟੀਗੇਸ਼ਨ ਜਿਹੜੇ ਕਈ ਕੇਸਿਸ ਸੀਗੇ ਉਹਦੇ ਵਿੱਚ ਹੋਣੀ ਚਾਹੀਦੀ ਹੈ, ਜੋ ਵੀ ਜਵਾਬ ਪੁਲਿਸ ਡਿਪਾਰਟਮੈਂਟ ਤੋਂ ਆਏਗਾ ਉਹ ਵੀ ਅਸੀਂ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਲੇਕਿਨ ਅੱਜ ਮਸਲਾ ਇਹੀ ਬਣਿਆ ਹੋਇਆ ਕਿ ਸਾਨੂੰ ਕੀ ਐਕਸਪੈਕਟੇਸ਼ਨਸ ਹੈਗੀਆਂ ਇਹਨਾਂ ਅਫਸਰਾਂ ਤੋਂ। ਕਾਫੀ ਸਾਰੇ ਕਾਲਰਸ ਜੁੜੇ ਹੋਏ ਹਨ, ਉਹਨਾਂ ਦੇ ਵਿਚਾਰ ਆਪਾਂ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਜੀ ਰਾਜਕੁਮਾਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਵਿਸ਼ੇ ਦੇ ਉੱਤੇ? ਸ਼ੁਭ ਇਸ਼ਾਵਾਂ ਦੇ ਸਕਦੇ ਹਾਂ ਉਹਨਾਂ ਨੂੰ, ਤੇ ਬਾਕੀ ਉਹ ਪੋਲੀਟੀਕਲ ਪਾਰਟੀਆਂ ਨੂੰ ਨਾਲ ਲੈ ਕੇ ਚੱਲਣ ਜੀ, ਜਗ ਤੇ ਕੰਟਰੋਲ ਕਰਨ, ਰੱਬ ਉਹਨਾਂ ਨੂੰ ਹਿੰਮਤ ਦੇਵੇ, ਸਾਡੀਆਂ ਸ਼ੁਭ ਇਸ਼ਾਵਾਂ ਨੇ ਉਹਨਾਂ ਨਾਲ ਜੀ। ਬਾਕੀ ਉਹ ਬੜੇ ਸਿਆਣੇ ਨੇ, ਪ੍ਰੈਸ ਵੀ ਰਹਿ ਚੁੱਕੇ ਪੰਜਾਬ ਦੇ ਆਪਣੇ ਜਲੰਧਰ ਦੇ ਵੀ ਜੀ, ਆਈ ਨੋ ਹਿਮ ਪਰਸਨਲੀ। ਠੀਕ ਹੈ, ਕਿਸ ਤਰੀਕੇ ਦੇ ਵਿਅਕਤੀ ਨੇ, ਦੱਸ ਦੋ ਸਾਡੇ ਵਿਊਅਰਸ ਨੂੰ ਇੱਕ ਵਾਰੀ, ਤੁਸੀਂ ਅਗਰ ਪਰਸਨਲੀ ਮਿਲੇ ਹੋਏ ਉਹਨਾਂ ਨੂੰ ਤੇ? ਇਹ ਬੜੇ ਵਧੀਆ ਇਨਸਾਨ ਨੇ, ਉਹ ਸੁਰੇਸ਼ ਰੇੜਾ ਤੋਂ ਬਾਅਦ ਉਹਨਾਂ ਦੀ ਨੇਚਰ ਦੇ ਇਨਸਾਨ ਨੇ, ਤੇ ਹਰ ਇੱਕ ਨਾਲ ਬਣਾ ਕੇ ਰੱਖਣ ਵਾਲੇ ਨੇ, ਕਿਸੇ ਨਾਲ ਵਿਗਾੜ ਕੇ ਚੱਲਣ ਵਾਲੇ ਨੇਗੇ। ਓਕੇ, ਬੜੇ ਠੰਡੇ ਦਿਮਾਗ ਦੇ ਲੋਕ ਨੇ, ਬੜੀ ਬੜੀ ਬੱਚੇ। ਰਾਜਕੁਮਾਰ ਜੀ, ਕੀ ਲੱਗਦਾ ਕਿ ਤੁਹਾਨੂੰ ਜਿਹੜੇ ਮੁੱਦੇ ਪੰਜਾਬ ਦੇ ਨੇ
ਡਰੱਗਸ ਦੀ ਗੱਲ ਕਰ ਲਈਏ, ਗੈਂਗਸਟਰਾਂ ਦੀ ਗੱਲ ਕਰ ਲਈਏ, ਔਰ ਅਸੀਂ ਮਾਫੀਆ ਦੀ ਗੱਲ ਕਰ ਲਈਏ, ਠੱਲ ਪਾ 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 ਸਕਦੇ ਨੇ? ਇਹ ਟੇਢੀ ਖੀਰ ਹੈ ਜੀ, ਜੀ ਟੇਢੀ ਖੀਰ ਹੈ। ਓਕੇ, ਲੋਕ ਹੈ ਇਹਨਾਂ ਦੇ ਪਿੱਛੇ, ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਲੋਕ ਕਿੰਨੇ ਕਿੰਨੇ ਵੱਡੇ ਲੋਕ ਨੇ ਇਹ ਡਰੱਗ ਮਾਫੀਆ ਦੇ ਪਿੱਛੇ। ਇਹਨੂੰ ਕੰਟਰੋਲ ਵੀ ਕਰਨਾ ਤੇ ਕੰਟਰੋਲ ਕਰਨਾ ਕਿਸ ਤਰ੍ਹਾਂ ਹੈ ਚੰਗੀ ਤਰ੍ਹਾਂ ਜਾਣਦੇ ਹੈ। ਬਹੁਤ ਬਹੁਤ ਧੰਨਵਾਦ ਰਾਜਕੁਮਾਰ ਜੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਮਿਹਰਬਾਨੀ। ਅਤੇ ਤੁਸੀਂ ਵੇਖ ਪਾ ਰਹੇ ਕਿ ਜਿਸ ਤਰੀਕੇ ਨਾਲ ਕਾਲਰ ਸਾਨੂੰ ਕਾਲ ਕਰਕੇ ਆਪਣੇ ਪ੍ਰਤੀਕਰਮ ਸਾਂਝੇ ਕਰ ਰਹੇ ਹਨ, ਔਰ ਇੱਥੇ ਸਮਾਂ ਸਿਰਫ ਮੈਨੂੰ ਇੱਕ ਨਿੱਕੇ ਜਿਹੇ ਬ੍ਰੇਕ ਲਈ ਰੋਕ ਰਿਹਾ, ਔਰ ਜਦ ਮੈਂ ਬ੍ਰੇਕ ਤੋਂ ਬਾਅਦ ਵਾਪਸ ਆਵਾਂਗਾ ਤੁਹਾਡੀ ਕਾਲਸ ਵੀ ਲਵਾਂਗਾ। ਲੇਕਿਨ ਜੇਕਰ ਤੁਸੀਂ ਮੈਨੂੰ ਮੇਲ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਮੇਲ ਕਰ ਸਕਦੇ ਹੋ info@justbroadcasting.com, harkeerat@justbroadcasting.com ਦੇ ਉੱਤੇ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਮੇਲ ਦਾ ਰਿਪਲਾਈ ਵੀ ਤੁਹਾਨੂੰ ਜ਼ਰੂਰ ਕਰੀਏ। ਦੋਸਤੋ, ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ ਅੱਜ ਦਾ ਮੁੱਦਾ ਲੈ ਕੇ। ਕਾਫੀ ਸਾਰੇ ਕਾਲਰਸ ਜੁੜੇ ਹੋਏ ਹਨ ਅੱਜ ਦੇ ਇਸ ਵਿਸ਼ੇ ਦੇ ਉੱਤੇ, ਉਹਨਾਂ ਦੇ ਆਪਾਂ ਪ੍ਰਤੀਕਰਮ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਕੀ ਵਿਚਾਰ ਸਾਂਝੇ ਕਰਨਾ ਚਾਹੋਗੇ? ਵਿਚਾਰ ਇਹ ਨੇ ਜੀ, ਇਹ ਪੋਲੀਟੀਕਲ ਸਟੰਟ ਹੈਗਾ ਇਹਨਾਂ ਦਾ ਕਿ ਪਹਿਲਾਂ ਜਦੋਂ ਸੁਰੇਸ਼ ਅਰੋੜਾ ਉਮੇਸ਼ ਸੈਣੀ ਜੀ ਗਏ ਸੀ, ਅਤੇ ਉਦੋਂ ਬਾਅਦ ਛੋਟੇ ਪਾਦਾ ਦਾ ਬਿਆਨ ਆਇਆ ਸੀ, ਫਿਰ ਕੈਪਟਨ ਸਾਹਿਬ ਦਾ ਬਿਆਨ ਆਇਆ ਸੀ ਕਿ ਸੁਰੇਸ਼ ਅਰੋੜਾ ਨੂੰ ਉਹਨਾਂ ਰੱਖ ਲਿਆ, ਬਹੁਤ ਚੰਗੇ ਡੀ ਆਈ ਜੀ ਦੇ ਜੀ। ਹੁਣ ਉਹ ਚੰਗੇ ਤੋਂ ਮਾੜੇ ਹੋ ਗਏ ਨੇ, ਕੋਈ ਨਵਾਂ ਕਿਉਂਕਿ ਦੇਖੋ ਆਈ ਪੀ ਐਸ ਸੈਂਟਰ ਦੀ ਪੋਸਟ 'ਤੇ ਇਹ ਉਹਨਾਂ ਚੀਜ਼ਾਂ ਨੂੰ ਭਾਲਦੇ ਨੇ ਕਿ ਜਿਹੜੇ ਇਹਨਾਂ ਦੀ ਹੱਕ ਦੀ ਗੱਲ ਕਰਨ। ਠੀਕ ਹੈ, ਇਲੈਕਸ਼ਨ ਦੇ ਟਾਈਮ ਤੇ ਇਹਨਾਂ ਨੂੰ ਲੋੜ ਕੋਈ ਨਹੀਂ ਸੀ ਚੇਂਜ ਕਰਨ ਦੀ, ਜੇ ਚੇਂਜ ਕਰਦੇ ਵੀ ਨੇ ਤੇ ਉਹ ਉਸ ਬੰਦੇ ਨੂੰ ਲੈ ਕੇ ਆਉਂਦੇ ਨੇ ਜਿਹੜਾ ਇਹਨਾਂ ਦੀ ਧੱਕੇ ਨਾਲ ਸਖ਼ਤ ਪੁਤਲੀ ਫਸਦਾ ਰਹੇ। ਅਦਰਵਾਈਜ਼ ਆਈ ਪੀ ਐਸ ਅਫਸਰ ਵੈਸੇ ਸੈਂਟਰ ਦੀ ਜੇ ਪੋਸਟ ਵਿੱਚ ਕਾਬੂ 'ਚ ਨਹੀਂ ਆਉਂਦਾ ਇਹਨਾਂ, ਪਰ ਇਹ ਲੈ ਕੇ ਉਹਨੂੰ ਆਉਂਦੇ ਜਿਹਨੂੰ ਕਾਬੂ ਕਰ ਲੈਂਦੇ ਨੇ। ਥੋੜਾ ਜਿਹਾ ਜਿਹਦਾ ਰਵੱਈਆ ਉਹਨਾਂ ਦੇ ਲਈ, ਰਵੱਈਆ ਕੁਛ ਵੀ ਨੀ ਜੀ। ਦੇਖੋ ਜਿਸ ਮੁਲਕ ਦੇ ਵਿੱਚ ਤੁਸੀਂ, ਮੇਰੇ ਭਾਜੀ ਸਤਿਕਾਰ ਯੋਗ ਰਿਆੜ ਸਾਹਿਬ ਨੇ, ਜਿਸ ਮੁਲਕ ਵਿੱਚ ਤੁਸੀਂ ਟੀਵੀ ਚੈਨਲ ਚਲਾ ਰਹੇ ਹੋ ਨਿਊਯਾਰਕ 'ਚ ਜੀ, ਤੁਸੀਂ ਤੁਸੀਂ ਦੇਖੋ ਕਿ ਕਿੰਨਾ ਕੁ ਟਾਈਮ ਲੱਗਦਾ ਹੈਗਾ ਤੇ ਇੱਥੇ ਤੁਸੀਂ ਵਾਇਲੇਸ਼ਨ ਕਰਦੇ ਤੇ ਕਿੰਨਾ ਕੁ ਟਾਈਮ ਲੱਗਦਾ ਜੀ। ਇੱਕ ਬੰਦਾ ਇੱਕ ਸਿੱਟ ਬਣਾ ਦਿੰਦਾ, ਸਿੱਟ ਬਣਾ ਕੇ ਉਹ ਆਪਣੇ 2 ਸਾਲਾਂ ਦੀ ਕਾਰਜਕਾਲ ਦੇ ਵਿੱਚ ਖੋਲਦਾ ਹੀ ਨਹੀਂ ਹੈਗਾ, ਤੇ ਫਿਰ ਕਹਿੰਦੇ ਤੂੰ ਸਿੱਟ ਬਣਾ ਲਾ, ਫਿਰ ਉਹ ਸਿੱਟ ਬਣਾਉਂਦਾ, ਫਿਰ ਉਹ ਕਹਿੰਦਾ ਮੈਂ ਦਫ਼ਾ ਕਰੋ ਮੈਂ ਚੱਲਿਆ, ਤੁਸੀਂ ਸਿੱਟ ਬਣਾ ਲਓ। ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਨਾ ਕਿ ਪੋਲੀਟੀਕਲ ਸਟੰਟ ਹੈਗਾ ਕਿ ਨਹੀਂ ਹੈਗਾ ਜੀ? ਜਿਸ ਮੁਲਕ ਤੁਸੀਂ ਬੈਠੇ, ਤੁਸੀਂ ਵਾਇਲੇਸ਼ਨ ਕਰਕੇ ਦੇਖੋ ਜੀ ਆਪਣੇ ਚੈਨਲ ਦੱਸੇ, ਤੁਹਾਨੂੰ ਠੀਕ ਵਿਦ ਇਨ 20 ਮਿੰਟਾਂ ਦੇ ਵਿੱਚ ਆਪਣਾ ਦਫੜੀ ਪੈ ਜਾਏਗੀ। ਤੇ ਤੁਹਾਨੂੰ ਲੱਗਦਾ ਕਿ ਇਹ ਪੋਲੀਟੀਕਲ ਸਟੰਟ ਹੈਗਾ ਔਰ ਕੁਝ ਨਵਾਂ ਨਹੀਂ ਵੇਖਿਆ ਜਾ ਸਕਦਾ ਇਸ ਡੀਜੀਪੀ ਤੋਂ? ਇਹ ਸਿਰਫ ਇੰਨਾ ਕੁ, ਜਦੋਂ ਕੋਈ ਮੁੱਦਾ ਨਹੀਂ ਨਾ ਹੁੰਦਾ, ਦੇਖੋ SYL ਚੁੱਪ ਕਰਕੇ ਬਹਿ ਗਈ, ਚੰਡੀਗੜ੍ਹ ਦਾ ਮਸਲਾ ਚੁੱਪ ਕਰਕੇ ਬਹਿ ਗਿਆ, ਚੰਡੀਗੜ੍ਹ ਦੀ ਕੈਪੀਟਲ 11 ਸਾਲ ਚ ਬਣਾਉਣੀ ਸੀ ਉਹ ਚੁੱਪ ਕਰਕੇ ਬਹਿ ਗਈ। ਹੁਣ ਜਦੋਂ ਕੋਈ ਇਲੈਕਸ਼ਨ ਆਉਂਦੀ ਨਾ ਤੇ ਉਹ ਜਿਹੜੇ ਐਡਵਾਈਜ਼ਰ ਨੇ ਨਾ ਉਹ ਸਰਵੇ ਕਰਕੇ ਦੱਸ ਦਿੰਦੇ ਨੇ ਕਿ ਇਸ ਮੁੱਦੇ ਨੂੰ ਚੁੱਕ ਲਓ ਤੇ ਤੁਹਾਡਾ ਹੱਲ ਹੋ ਜਾਏਗਾ, ਹੋਰ ਕੋਈ ਹੱਲ ਨਹੀਂ ਹੈਗਾ ਇਹਨਾਂ ਦਾ। ਪਿੱਛੇ ਆਮ ਆਦਮੀ ਪਾਰਟੀ ਨੇ ਇਹਨਾਂ ਨੇ ਬੜੀ ਸਪੋਰਟ ਦਿੱਤੀ, ਕੀ ਨਿਕਲਿਆ ਵਿੱਚੋਂ? ਕਿਸੇ ਬੰਦੇ ਨੇ ਸੁਪਰੀਮ ਕੋਰਟ 'ਚ ਰਿਟ ਨਹੀਂ ਪਾਈ ਕਿ ਸਾਨੂੰ ਬੈਲਟ ਪੇਪਰ ਤੇ ਇਲੈਕਸ਼ਨ ਲੜਾਓ, ਨਾ ਕਿ ਈਵੀਐਮ ਮਸ਼ੀਨਾਂ ਹੋਣੀਆਂ ਚਾਹੀਦੀਆਂ ਨੇ। ਜਿਹੜੀਆਂ ਵੀ ਈਵੀਐਮ ਮਸ਼ੀਨਾਂ ਲੱਗਦੀਆਂ ਨੇ ਉਹ ਵਿੱਚ ਆਉਂਦੀਆਂ ਨਹੀਂ ਹੈਗੀਆਂ, ਕਿਉਂਕਿ ਜਪਾਨ ਦੀਆਂ ਬਣੀਆਂ ਨੇ ਉਹ। ਬਿਲਕੁਲ, ਅਕਸਰ ਅਸੀਂ ਇਸ ਮੰਚ ਦੇ ਉੱਤੇ ਆਪਾਂ ਹਮੇਸ਼ਾ ਇਹ ਦੱਸੀ ਹੈ ਗੱਲ ਕਿ ਜਿਹੜੀ ਚੋਣਾਂ ਹਾਲ ਫਿਲਹਾਲ ਦੇ ਵਿੱਚ ਕਾਂਗਰਸ ਨੇ ਜਿੱਤੀ ਹੈਗੀ ਆ ਵੱਖ ਵੱਖ ਸੂਬਿਆਂ ਦੇ ਵਿੱਚ, ਤਾਂ ਕਿੱਥੇ ਇਹ ਉਹ ਵੀਅਰਸ ਨੂੰ ਜਾਂ ਫਿਰ ਮਤਦਾਨਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਤਾਂ ਨਹੀਂ ਹੈ? ਦੇਖ ਲਓ ਜੀ, ਈਵੀਐਮ ਮਸ਼ੀਨਾਂ ਜਿਹੜੀਆਂ ਨੇ ਬਿਲਕੁਲ ਠੀਕ ਹਨ। ਤੁਸੀਂ ਦੇਖੋ ਜੀ, ਪੰਜਾਬ 'ਚ ਜਿੱਤ ਗਏ ਤੇ ਕਹਿੰਦੇ ਈਵੀਐਮ ਮਸ਼ੀਨਾਂ ਠੀਕ ਨੇ, ਦਿੱਲੀ 'ਚ ਹਾਰ ਗਏ ਤੇ ਕਹਿੰਦੇ ਈਵੀਐਮ ਮਸ਼ੀਨਾਂ ਗਲਤ ਨੇ ਜੀ। ਇੱਕੋ ਇੱਕੋ ਜਵਾਨ ਤੋਂ ਦੋ ਬਿਆਨ ਨੇ ਜੀ। ਪੁਲਿਸ ਦਾ ਵੀ ਢੀਲਾ ਰਵੱਈਆ ਕਿੱਥੇ ਵੇਖਣ ਨੂੰ ਮਿਲਿਆ ਹੈ ਹਾਲ ਫਿਲਹਾਲ ਦੇ ਵਿੱਚ, ਚੋਣਾਂ ਦੇ ਵਿੱਚ, ਪੰਚਾਇਤੀ ਚੋਣਾਂ ਦੇ ਵਿੱਚ, ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਦੇ ਵਿੱਚ, ਮਿਊਨਿਸਪਲ ਚੋਣਾਂ ਦੇ ਵਿੱਚ ਜਿਹੜਾ ਢਾਂਚਾ ਨਾ ਖਤਮ ਕਰ ਛੱਡਿਆ, ਕਿਉਂਕਿ ਜਦੋਂ ਇਹਨਾਂ ਨੇ ਖੁਦ ਮੁਖਤਿਆਰੀ ਸਰਪੰਚਾਂ ਨੂੰ ਦੇ ਦਿੱਤੀ ਨਾ ਕਿ ਲੈ ਵੀ ਮੇਰੇ ਤੋਂ ਸਿਰ ਤੋਂ ਬਿਨਾਂ ਸੱਜੋ ਨਹੀਂ ਲੇਗਾ ਤੇ ਉਹ ਤੋਂ ਬਿਨਾਂ ਨਹੀਂ ਲੇਗਾ ਜੀ, ਤੇ ਉਹ ਫਿਰ ਹੁਣ ਸਿਸਟਮ ਥੋੜੇ ਥੋੜੇ ਜਿਹੜੇ ਕੀੜੇ ਵਿੱਚ ਝੜੇ ਚਲੇ ਗਏ ਨਾ, ਮਰਨੇ ਤੇ ਹੌਲੀ ਹੌਲੀ ਨਾ, ਕਿੱਥੇ ਮਰਨੇ ਨੀ। ਤੁਸੀਂ ਅਫਸਰ ਚੇਂਜ ਕਰ ਲਓ, ਇੱਕ DIG ਚੇਂਜ ਕਰਨ ਨਾਲ ਥੱਲੇ ਜਿਹੜੀ ਪੰਜਾਬ ਪੁਲਿਸ 2.5 ਲੱਖ ਉਹ ਕਿੱਦਾਂ ਚੇਂਜ ਕਰੋ ਜੀ?
ਹਰ ਛੋਟੇ ਆਈਜੀ ਦੇ ਥੱਲੇ ਘਰ ਮਰਸਰੀ ਖੜੀ ਹੈ, ਕਿੱਥੋਂ ਆਈ? ਹਜੇ ਤੱਕ ਪੰਜਾਬ ਚ ਇੰਨੀ ਮਰਸਰੀ ਨਹੀਂ ਹੈਗੀ। ਹਾਂਜੀ, ਅਧਿਕਾਰੀਆਂ ਦੇ ਕੋਲ ਮਰਸਰੀਜ਼ ਹੈਗੀ। ਹਾਂਜੀ, ਤੁਸੀਂ ਕਹਿ ਰਹੇ ਹੋ ਕਿ ਅਧਿਕਾਰੀਆਂ ਦੇ ਕੋਲ ਮਰਸਰੀਜ਼ ਗੱਡੀਆਂ ਹੈਗੀਆਂ? ਬਿਲਕੁਲ, ਤੁਸੀਂ ਆਈ ਜੀ ਦੀ ਤਨਖਾਹ ਦੇਖ ਲਓ, ਉਹਦੇ ਕਾਰਜਕਾਰੀ ਦੇਖ ਲਓ। ਜਿਹੜਾ ਪਿੱਛੇ ਜਿਹਾ ਮੁੱਦਾ ਉੱਠਿਆ ਸੀ, ਕੁਲਵੀਰ ਸਿੰਘ ਜੀ ਨੇ ਉਠਾਇਆ ਸੀ, ਉਹਨੇ ਕਿਹਾ ਕਿ ਵਾਈਟ ਕਲਰ ਦੀ ਮਸਲੀ ਤੇ ਖੜੀ ਹੈ, ਕਿਸੇ ਨੇ ਕੋਈ ਹੱਥ ਪਾਇਆ ਜਾ ਕੇ? ਕਿੱਥੋਂ ਆਈ ਹੈ? ਕਿੱਥੇ ਵੀ ਅੰਦਰ ਰੇਲਵੇ ਡਿਪਾਰਟਮੈਂਟ, ਐਕਸਾਈਜ਼ ਡਿਪਾਰਟਮੈਂਟ ਕਿੱਥੇ ਵੀ ਆਉਂਦਾ? ਤੇ ਹੁਣ ਕੁਝ ਉਮੀਦਾਂ ਤੁਹਾਨੂੰ ਲੱਗਦਾ ਕਿ ਹੈਗੀਆਂ ਇਸ ਇਸ ਆਈਪੀਐਸ ਦੇ ਵਿੱਚ? ਤੁਹਾਨੂੰ ਲੱਗਦਾ ਹੈ ਕਿ ਕੁਝ ਇੱਕ ਐਕਸ ਫੈਕਟਰ ਹੈਗਾ? ਸੰਗਤ ਸਿੰਘ ਗਿਲਜੀਆਂ ਦੇ ਇਲਾਕੇ ਦਾ ਮਤਲਬ ਪਿੰਡ ਬਿਲੋਂਗ ਕਰਨ ਲੱਗੇ ਤੇ ਕਰਨਾ ਵਾ ਜੀ, ਇਹ ਕਿ ਇਹ ਸਿਰਫ ਇੱਕ ਢਾਂਚਾ ਕਿ ਦੇਖਦੇ ਨੇ ਕਿ ਕਈ ਵਾਰੀ ਤੇ ਇਹਨਾਂ ਦੀ ਇੱਦਾਂ ਦੀ ਜੀਭ ਨਿਕਲਦੀ ਤੁਹਾਡੀ ਪੱਗ ਦੇ ਰੰਗ ਵਰਗੀ ਜੀ, ਤੇ ਕਰੀਏ ਕੀ? ਇਸ ਕਰਕੇ ਇਹਨਾਂ ਨੂੰ ਲੋਕਾਂ ਨੂੰ ਸੋਚਣਾ ਚਾਹੀਦਾ, ਥੋੜੀ ਜਿਹੀ ਇਹਨਾਂ ਨੂੰ ਪੜ੍ਹਾਈ ਲਿਖਾਈ ਆਉਣੀ ਚਾਹੀਦੀ ਹੈ, ਸੋਚ ਸਮਝ ਕੇ ਵੋਟ ਨਾ ਪਾਉਣ। ਕੁਛ ਨਹੀਂ ਹੁੰਦਾ, ਤੁਸੀਂ ਪਾ ਕੇ ਵੋਟ ਵੀ ਕਿਸੇ ਬੰਦੇ ਨੇ, ਇੱਕ ਮੈਂ ਕੱਲ ਫੇਸਬੁੱਕ ਤੇ ਦੇਖ ਰਿਹਾ ਸੀ, ਉਹ ਕਹਿੰਦਾ 5560 ਦੀ ਭੇਟ ਵਿਕ ਗਈ ਤੇ 400 ਦੀ ਵੋਟ ਵਿਕ ਗਈ। ਚਲੋ ਜੀ, ਹੁਣ ਇਹ ਉਮੀਦ ਹੈ ਕਿ ਠੀਕ ਹੈ, ਜਿਹੜੇ ਹੁਣ ਅਧਿਕਾਰੀ ਆ ਗਏ ਆ ਰਹੇ ਨੇ ਅੱਗੇ, ਉਹਨਾਂ ਤੋਂ ਕੀ ਉਮੀਦਾਂ ਲਗਾਈ ਜਾ ਸਕੀਏ? ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਬੜੇ ਸਾਰੇ ਕਾਲਰ ਜੁੜੇ ਹੋਏ ਨੇ, ਉਹਨਾਂ ਦਾ ਵੀ ਵਿਚਾਰ ਆਪਾਂ ਲੈ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ? ਹਾਂਜੀ ਹਾਂਜੀ, ਅੱਜ ਦਾ ਵਿਸ਼ਾ ਬਹੁਤ ਵਧੀਆ ਲਿਆ ਤੁਸੀਂ ਜੀ, ਪੰਜਾਬ ਪੁਲਿਸ ਦੇ ਬਾਰੇ ਦੇ ਵਿੱਚ ਜੀ। ਮਿਹਰਬਾਨੀ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਹਾਂਜੀ, ਪੁਲਿਸ ਬਾਰੇ ਤੇ ਇਹ ਕਹਿਣਾ ਚਾਹੁੰਦਾ, ਪਿਛਲਾ ਜੇ ਇਤਿਹਾਸ ਚਲੋ ਤੁਸੀਂ ਕਿਹਾ ਵੀ ਪਾਸ ਦੀ ਗੱਲ ਨਾ ਕਰੋ, ਪਾਸ ਦੀ ਗੱਲ ਛੱਡ ਦਿੰਦੇ ਆ ਤੇ ਪ੍ਰੈਜੈਂਟ ਤੇ ਫਿਊਚਰ ਦੀ ਗੱਲ ਕਰੋ ਜੀ, ਤੇ ਚਲੋ ਪ੍ਰੈਜੈਂਟ ਤੇ ਫਿਊਚਰ ਦੀ ਗੱਲ ਕਰ ਲੈਂਦੇ ਆ ਜੀ। ਪੁਲਿਸ ਦਾ ਸਿੱਧਾ ਕੰਮ ਆ ਕਾਨੂੰਨ ਮੁਤਾਬਕ ਕੰਮ ਕਰਨਾ, ਸੰਵਿਧਾਨ ਕੌਨਸਟੀਟਿਊਸ਼ਨ ਦੇ ਹਿਸਾਬ ਨਾਲ ਕੰਮ ਕਰਨਾ, ਠੀਕ ਹੈ ਜੀ, ਸਿੰਪਲ ਗੱਲ ਆ, ਠੀਕ ਹੈ। ਤੇ ਇਨਵੈਸਟੀਗੇਸ਼ਨ ਏਜੰਸੀ ਦੇ ਤੌਰ ਤੇ ਕੰਮ ਕਰਨਾ ਚਾਹੀਦਾ, ਨਾ ਕਿ ਜੱਜ ਦੇ ਤੌਰ ਤੇ ਜੀ। ਪੰਜਾਬ ਦੀ ਪੁਲਿਸ ਜਿਹੜੀ ਹੈ ਜੱਜ ਦੇ ਤੌਰ ਤੇ ਜ਼ਿਆਦਾ ਕੰਮ ਕਰਦੀ ਹੈ, ਇਨਵੈਸਟੀਗੇਸ਼ਨ ਏਜੰਸੀ ਦੇ ਤੌਰ ਤੇ ਘੱਟ ਕਰਦੀ, ਠੀਕ ਹੈ। ਕਾਰਨ ਇਹਦਾ ਇਹ ਆ ਵੀ ਇੱਥੇ ਪੋਲੀਟੀਕਲ ਪ੍ਰੈਸ਼ਰ ਬਹੁਤ ਜ਼ਿਆਦਾ, ਪੁਲਿਸ ਦਾ ਪੁਲਿਸ ਜਿਹੜੀ ਆ ਇਹਦਾ ਕੋਈ ਲੱਤ ਪੈਰ ਨਹੀਂ ਹੁੰਦਾ, ਸਿਰਫ ਪੋਲੀਟੀਕਲ ਜੋ ਲੋਕੀ ਕਹਿੰਦੇ ਉਹ ਕੁਛ ਪੁੱਛ ਕਰਦੇ। ਚਲੋ ਪਿਛਲੀਆਂ ਗੱਲਾਂ ਛੱਡੋ, ਆਪਾਂ ਸਿਰਫ ਦੋ ਹੀ ਗੱਲਾਂ ਕਰਦੇ ਹਾਂ, ਜਨਤਾ ਦੀ ਕਿਰਤੀ ਦੇ ਵਿੱਚ ਉਹ ਜੱਜ ਨੇ, ਤੁਹਾਡਾ ਕਹਿਣ ਦਾ ਭਾਵ ਹੈ? ਹਾਂਜੀ, ਇਹ ਜੱਜ ਵੀ ਆਪੇ ਬਣ ਜਾਂਦੇ, ਸਭ ਕੁਝ ਆਪੇ ਹੀ ਕਰ ਦਿੰਦੇ, ਆਪੇ ਜਿਹਨੂੰ ਛਡਾਉਣਾ ਹੋਵੇ ਛਡਾ ਵੀ ਦਿੰਦੇ, ਜਿਹਨੂੰ ਪੜਾਉਣਾ ਹੋਵੇ ਪੜਾ ਵੀ ਦਿੰਦੇ, ਸਭ ਕੁਝ ਕਰ ਲੈਂਦੇ ਆਪੇ। ਓਕੇ, ਅੱਛਾ, ਆਪਾਂ ਇਹਨਾਂ ਦੀ ਜੱਜਮੈਂਟ ਸਿਰਫ ਇਸੇ ਗੱਲ ਤੋਂ ਕਰ ਲਾਂਗੇ, ਨਵੇਂ ਜਿਹੜੇ ਅਫਸਰ ਡੀਜੀਪੀ ਸਾਹਿਬ ਲੱਗੇ ਆ, ਦੋ ਮੁੱਦੇ ਆ ਜੀ। ਇੱਕ ਤੇ ਮੌੜ ਮੰਡੀ ਬੰਬ ਬਲਾਸਟ ਹੋਇਆ ਜੀ, 7 ਬੱਚੇ ਮਰ ਗਏ ਤੇ ਕਈ ਜ਼ਖਮੀ ਹੋ ਗਏ ਜੀ। 2-3 ਸਾਲ ਹੋ ਚੱਲੇ, ਹਾਲੇ ਤੱਕ ਮਸਲਾ ਹੱਲ ਹੀ ਨਹੀਂ ਹੋਇਆ, ਗੱਲ ਕਿਸੇ ਤੁਰ ਪਤਨ ਲੱਗੀ ਨਹੀਂ ਹੈਗੀ। ਦੂਜਾ ਹੈਗਾ ਜੀ ਬੇਅਦਬੀ ਦਾ, ਆਪਣਾ ਜਿਹੜੇ ਗੋਲੀ ਕਾਂਡ ਹੋਇਆ ਬਹਿਬਲ ਕਲਾਂ ਦਾ ਜੀ, ਬੇਅਦਬੀ ਮਾਮਲੇ ਨੂੰ ਲੈ ਕੇ, ਜਿਸ ਕਰਕੇ ਡੀਜੀਪੀ ਸੁਰੇਸ਼ ਅਰੋੜਾ ਨੇ ਹੁਣ ਫੈਸਲਾ ਲਿਆ ਇਸ ਪਦ ਤੋਂ ਉਤਰਨ ਦਾ, ਔਰ ਉਹ ਕੁਝ ਨਾ ਕੁਝ ਪੋਲੀਟੀਕਲ ਅਜਿਹੀ ਗੱਲ ਹੋ ਸਕਦੀ ਹੈ, ਇਹ ਖਬਰ ਸਾਨੂੰ ਮਿਲ ਰਹੀ ਹੈ ਕਿ ਇੱਕ ਵੱਡਾ ਫੈਸਲਾ ਬੇਦਬੀ ਮਾਮਲਿਆਂ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਜਲਦੀ ਲੈ ਕੇ ਆ ਸਕਦੇ ਹਨ, ਲੇਕਿਨ ਹਜੇ ਅਟਕਲਾਂ ਨੇ, ਇਹਨਾਂ ਅਟਕਲਾਂ ਦੇ ਉੱਤੇ ਪੈਰਾ ਦੇਣਗੇ ਕੈਪਟਨ ਅਮਰਿੰਦਰ ਸਿੰਘ ਕਿ ਨਹੀਂ, ਫਿਲਹਾਲ ਉਹ ਵੀ ਤੁਹਾਨੂੰ ਆਪਾਂ ਅਪਡੇਟ ਦੇਵਾਂਗੇ। ਜੇ ਤੇ ਜੋ ਤੁਸੀਂ ਗੱਲ ਕਹਿ ਰਹੇ ਜੇ ਤੇ ਹੋ ਜਾਂਦੀ ਹੈ ਫਿਰ ਤੇ ਚਲੋ ਵਧੀਆ ਜੀ, ਇਸ ਜੇ ਇਸੇ ਚੀਜ਼ ਦਾ ਦੁੱਧ ਦੁੱਧ ਪਾਣੀ ਦਾ ਪਾਣੀ ਕਰ ਦੇਵੇ ਕਿ ਡੀਜੀਪੀ ਸਾਹਿਬ ਜੀ, ਤਾਂ ਫਿਰ ਗਾਂ ਨੂੰ ਚਾਨਣ ਬਾਕੀ ਪੁਲਿਸ ਵਾਲਿਆਂ ਨੂੰ ਵੀ ਹੋ ਜੂਗਾ ਕਿ ਕਿਸੇ ਨਾਲ ਨਿਆਂ ਕਰਨਾ ਬੜਾ ਮੁਸ਼ਕਲ ਆ, ਉਹਦੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਚਾਨਣ ਹੋ ਜਾਏਗਾ, ਠੀਕ ਹੈ। ਹਾਂਜੀ, ਬਸ ਇਸੇ ਮੁੱਦੇ ਤੇ ਮਸਲਾ ਵਧੀਆ ਹੱਲ ਕਰਦਾ, ਮੈਂ ਤੇ ਇੰਨੀ ਗੱਲ ਕਹਿਣਾ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਹਨ ਤੇ ਭਗਦਾ ਮਸਲਾ ਕਾਂਗਰਸ ਨੂੰ ਵੀ ਮਿਲਿਆ ਹੋਇਆ, ਤਾਂ ਹੁਣ ਲੱਗਦਾ ਕਿ ਇਹ ਵੱਡਾ ਐਲਾਨ ਹੋ ਸਕਦਾ, ਲੇਕਿਨ ਲੋਕਾਂ ਦਾ ਜੇ ਕੋਈ ਇਨਸਾਫ ਦੀ ਗੱਲ ਆ, ਹੋਰ ਇਹਦੇ ਚ ਕੁਝ ਨਹੀਂ ਗਈ। ਚਲੋ, ਮਿਹਰਬਾਨੀ ਜੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਬੜੇ ਸਾਰੇ ਕਾਲਰ ਜੁੜੇ ਹੋਏ ਹਨ, ਲੇਕਿਨ ਮੈਂ ਤੁਹਾਡੀ ਕਾਲਸ ਨੂੰ ਜ਼ਰੂਰ ਲਵਾਂਗਾ ਇਸ ਨਿੱਕੇ ਜੇ ਬ੍ਰੇਕ ਤੋਂ ਬਾਅਦ। ਦੋਸਤੋ, ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ, ਅੱਜ ਦਾ ਮੁੱਦਾ ਲੈ ਕੇ ਕਾਲਰ ਸਾਡੇ ਨਾਲ ਜੁੜੇ ਹੋਏ ਹਨ, ਉਹਨਾਂ ਦੇ ਵਿਚਾਰ ਆਪਾਂ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਅਜੀਤ ਸਿੰਘ ਬਾਲ ਬੋਲ ਰਿਹਾ, ਆਲੂ ਵਾਲੇ ਸਾਹਿਬ।
ਅਜੀਤ ਸਿੰਘ ਜੀ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਕੀ ਵਿਚਾਰ ਸਾਂਝੇ ਕਰਨਾ ਚਾਹੁੰਦੇ? ਮੇਰੀ ਬੇਨਤੀ ਹੈਗੀ ਆ ਵੀ ਇਹਦੇ ਨਾਲ ਨਵਾਂ ਜਿਹੜਾ ਡੀਜੀਪੀ ਲਾਇਆ ਰਾਜੇ ਨੇ ਜੀ, ਇਹਦਾ ਲੋਕਾਂ ਦਾ ਕੋਈ ਨਹੀਂ, ਪੰਜਾਬ ਦਾ ਕੋਈ ਨਹੀਂ ਸੌਰਨਾ। ਸਿਰ ਰਾਜੇ ਨੇ ਆਪਣੀ ਜਾਨ ਬਚਾਉਣ ਵਾਸਤੇ ਜਿਹੜੀ ਸੁਰੇਸ਼ ਸੈਣੀ ਨੇ ਇਹਦੇ ਖਿਲਾਫ਼ ਕੱਲ੍ਹ ਭੁਗਤਿਆ ਹੈਗਾ, ਇਹਦੇ ਖਿਲਾਫ਼ ਕੇਸ ਚੱਲਦਾ ਇੱਕ ਪੁਰਾਣਾ ਜਿਹਦੇ ਉੱਤੇ ਕਰਤਾ ਸੀ। ਮੁੜ ਕੇ ਉਹ ਦਵਿੰਦਰ ਵੀਰ ਸਿੰਘ ਨੇ ਜਾ ਕੇ ਇਹਦੇ ਖਿਲਾਫ਼ ਹਾਈਕੋਰਟ ਜਾ ਕੇ ਬਿਆਨ ਸਾਰਾ ਕੁਝ ਦਿੱਤਾ ਸੀ। ਇਹ ਉਹਨੂੰ ਬਚਾਉਣ ਵਾਸਤੇ ਸਾਰਾ ਕੁਝ ਆਪਣੀ ਸਕਿਨ ਬਚਾਉਣ ਲਈ ਕਰ ਰਿਹਾ। ਪੰਜਾਬ ਦੇ ਭਲੇ ਵਾਸਤੇ ਕਿਸੇ ਵੀ ਨੇਤਾ ਨੇ ਕੱਖ ਨਹੀਂ ਕਰਨਾ। ਜੇ ਕਹਿ ਰਹੇ ਮੈਂ ਕੋਰੇ ਕਾਗਜ਼ 'ਤੇ ਲਿਖ ਕੇ ਤੈਨੂੰ ਭੇਜ ਦੇਣਾ, ਮੇਰਾ ਰੱਖਿਆ ਨਹੀਂ ਸੀ ਵਿਖਾਜ ਜੀ ਨੂੰ ਮਰਜ਼ੀ ਹੈਗੀ ਆ ਜੀ, ਬੜੀ ਸਿੱਧੀ ਜੀ ਗੱਲ ਮੇਰੀ ਹੈਗੀ ਆ, ਹੋਰ ਕੋਈ ਗੱਲ ਨਹੀਂ ਹੈਗੀ। ਹਾਲਾਂਕਿ ਉਹ ਸੁਪਰੀਮ ਕੋਰਟ ਚਲੇ ਗਿਆ ਬੰਦੇ, ਜਿਹੜੇ ਦਿਨ ਸੀਨੀਅਰ ਸੀਗੇ ਉਹ ਤਿੰਨੇ ਸੁਪਰੀਮ ਕੋਰਟ ਚਲੇ ਗਏ ਅੱਜ ਜੀ, ਇਸ ਕਰਕੇ ਸ਼ਾਇਦ ਇਹ ਕੈਂਸਲ ਹੀ ਹੋ ਜਾਵੇ। ਪਰ ਚਲੋ ਐਨੇ ਉਹਦੇ ਕੀਤਾ ਵੀ ਤੇ ਆਪਣੇ ਫਾਇਦੇ ਵਾਸਤੇ, ਇਹਦਾ ਕੋਈ ਮਤਲਬ ਨਹੀਂ ਹੋ ਰਿਹਾ ਪੰਜਾਬ ਦੇ ਹੱਕਾਂ ਵਾਸਤੇ। ਕਿਸੇ ਨੇਤਾ ਸੋਚ ਰਿਹਾ ਪੰਜਾਬ ਦੇ ਹੱਕਾਂ ਵਾਸਤੇ? ਧੰਨਵਾਦ, ਬਹੁਤ ਬਹੁਤ ਤੁਹਾਡਾ ਮਿਹਰਬਾਨੀ, ਮਿਹਰਬਾਨੀ ਤੁਹਾਡੀ, ਮਿਹਰਬਾਨੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਹੋ? ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵਾਲੀਆ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਸਤਿ ਸ਼੍ਰੀ ਅਕਾਲ? ਹਾਂਜੀ ਵਾਲੀਆ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ? ਮੈਂ ਇਹ ਲਿਆਂਦਾ ਜੀ ਮੁੱਦਾ ਜਿਹੜੇ, ਹਾਂਜੀ, ਨਵੇਂ ਡੀਜੀਪੀ ਦਾ ਜਿਹੜਾ ਮੁੱਦਾ ਲਿਆਂਦਾ ਵਾਲੀਆ ਸਾਹਿਬ। ਮੈਂ ਰਿਕੁਐਸਟ ਕਰਾਂਗਾ ਤੁਸੀਂ ਆਪਣੀ ਟੀਵੀ ਸੈੱਟ ਦੀ ਵੋਲਿਊਮ ਨੂੰ ਥੋੜਾ ਜਿਹਾ ਘੱਟ ਕਰ ਦਿਓ ਤਾਂ ਕਿ ਤੁਹਾਡੀ ਆਵਾਜ਼ ਸਾਡੇ ਕੋਲ ਕਲੀਅਰ ਪਹੁੰਚ ਸਕੇ। ਹਾਂਜੀ, ਹੁਣ ਠਹਿਰ ਜਾਓ, ਹੌਲੀ ਕਰ ਲੈਂਦੇ ਹੋ। ਇਹ ਵਾਲੀਆ ਸਾਹਿਬ ਜਿਹੜਾ ਨਵਾਂ ਆਇਆ ਡੀਜੀਪੀ, ਜੇ ਤਾਂ ਇਹ ਕੰਮ ਕਰ ਗਿਆ ਜੀ, ਜੇ ਤਾਂ ਰਿਹਾ ਕੈਪਟਨ ਦੀ ਕਠਪੁਤਲੀ ਬਣ ਕੇ, ਫੇਰ ਕੁਛ ਨਹੀਂ ਹੋਣਾ ਹੈ। ਕੇਸ ਬਹੁਤ ਮਸਲੇ ਆ ਪੰਜਾਬ ਦੇ ਜਿਹੜੇ ਹੱਲ ਕਰਨ ਵਾਲੇ ਆ ਜੀ ਜੀ। ਬਾਕੀ ਦੂਜੀ ਗੱਲ ਆ, ਜੇ ਵਿੱਚ ਆਉਂਦੇ ਹੋਏ ਬਾਦਲ ਹੋਣੀ ਜਾਂ ਆਪਣੇ ਉਸ ਸੈਣੀ ਆਉਂਦਾ ਹੋਇਆ ਤਾਂ ਕੈਪਟਨ ਨੇ ਵੀ ਹੱਥ ਨਹੀਂ ਪਾਉਣਾ, ਫੇਰ ਉੱਥੇ ਦੱਬ ਕੇ ਰਹਿ ਜਾਣਾ, ਵੋਟਾਂ ਹੀ ਨਗਾਉਣੀਆਂ, ਇਹ ਨਹੀਂ ਦੇਖ ਲਿਓ ਹੁਣ। ਠੀਕ ਹੈ, ਠੀਕ ਹੈ, ਓਕੇ ਜੀ, ਮਿਹਰਬਾਨੀ, ਮਿਹਰਬਾਨੀ ਜੀ, ਮਿਹਰਬਾਨੀ। ਅਤੇ ਅੱਜ ਇਸ ਮੰਚ ਦੇ ਉੱਤੇ ਅਸੀਂ ਜ਼ਰੂਰ ਕੋਸ਼ਿਸ਼ ਕੀਤੀ ਕਿ ਜਾਣਨ ਦੀ ਕੋਸ਼ਿਸ਼ ਕਰੀਏ ਕਿ ਕਿਸ ਤਰੀਕੇ ਦੀ ਪਰਸਨੈਲਿਟੀ ਹੈਗੇ ਨੇ ਦਿਨਕਰ ਗੁਪਤਾ, ਜਿਹੜੇ ਕਿ ਨਵੇਂ ਡੀਜੀਪੀ ਨਿਯੁਕਤ ਕੀਤੇ ਗਏ ਹਨ। ਤਾਂ ਜਿਵੇਂ ਤੁਸੀਂ ਕਿਹਾ ਕਿ ਹੋਰ ਵੀ ਮਸਲੇ ਧਰਤੀ ਦੇ ਉੱਤੇ ਹੈਗੇ ਨੇ ਜਿਨ੍ਹਾਂ ਨੂੰ ਸੁਲਝਾਉਣ ਦੀ ਲੋੜ ਹੈਗੀ ਹੈ, ਲੇਕਿਨ ਕੈਪਟਨ ਅਮਰਿੰਦਰ ਸਿੰਘ ਕਿ ਹਾਲ ਫਿਲਹਾਲ ਦੇ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੰਭੀਰ ਹਨ ਕਿ ਨਹੀਂ, ਵੱਡੇ ਸਵਾਲ ਬਣੇ ਹੋਏ ਹਨ। 2019 ਯਾਨੀ ਕਿ ਇਸ ਸਾਲ ਦੀਆਂ ਲੋਕ ਸਭਾ ਚੋਣਾਂ ਵੀ ਹੁਣ ਆ ਰਹੀਆਂ ਹਨ, ਉਹਨੂੰ ਲੈ ਕੇ ਕੀ ਤਿਆਰੀ ਹੈ, ਕਿ ਉਹਨੂੰ ਲੈ ਕੇ ਹੁਣ ਕੈਪਟਨ ਅਮਰਿੰਦਰ ਸਿੰਘ ਬਿਜ਼ੀ ਹੋਏ ਹੋਏ ਨੇ, ਜਾਂ ਫਿਰ ਵੱਖ ਵੱਖ ਪਾਰਟੀਆਂ ਆਪਣੀ ਤਿਆਰੀਆਂ ਕਰ ਰਹੀਆਂ ਹਨ, ਜਾਂ ਫਿਰ ਉਹੀ ਸਵਾਲ ਵੱਡਾ ਬਣਦਾ ਕਿ ਇਹ ਕੁਰਸੀ ਕਿਹਨੂੰ ਮਿਲੇਗੀ ਔਰ ਪੰਜਾਬ ਦੇ ਵਿੱਚ ਕੌਣ ਬਣੇਗਾ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਵੱਡੀ ਪਾਰਟੀ, ਕਿਉਂਕਿ ਗਲਤਾਂ ਕੁਰਸੀ ਦੀ ਹੈ ਨਾ। ਅਤੇ ਫਿਲਹਾਲ ਅੱਜ ਦੇ ਇਸ ਮੁੱਦੇ ਦੇ ਵਿੱਚ ਇੰਨਾ ਹੀ, ਆਵਾਂਗੇ ਨਵੇਂ ਮਸਲੇ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ। ਮੈਨੂੰ ਹਰਕੀਰਤ ਸਿੰਘ ਆਹਲੂਵਾਲੀਆ ਅਤੇ ਮੋਰੀ ਪੂਰੀ ਟੀਮ ਨੂੰ ਦਵੋ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰੱਖਾ।